जस कल बात दे सारे दर्शकों का बहुत बहुत स्वागत है। सारा नू अरविंद कौर दी प्यार भरी सत श्री अकाल जी। न्यू ईयर दे विच मिल रहे हैं एंड बहुत एक अरदास है साढ़े वालों साड़ी टीम वालों कि थोड़ा सारिया का बहुत ही अच्छा साल शुरू होए ते इसी तरह रहे, बहुत सोहना रहे, हेल्थ बहुत अच्छी रहे, एक हारमोनी जड़ी बनी रहे और एक पीस ऑफ माइंड हर चीज़ विच एक खुशी रवे तुहानू कि हाँ जो कर रहे हैं ना इन्ना वधिया और सारा सारी यूनिवर्स मेरे वास्ते ही काम कर रहा है, कुछ इस तरह की फीलिंग हो, एक जॉय अंदरों राइज करे, हर वेले एक ब्लिसफुल फीलिंग होए। एंड ऑफकोर्स लास्ट ईयर किस तरह का, मतलब 2020 कहते ना कि हिस्ट्री में जाएगा कि एक ऐसा साल जिहड़ा शायद असी बड़े किसी ने जिंदगी दे विच उस तरह के नेड़े तेड़े का कुछ नहीं देखा सी, किन्ने भ्रम दूर करते पर उन्हें किन्ना सानू लगता सी कि हाँ असी खुश रहांगे अगर सारयां नू मिलदे रहांगे, असी खुश रहांगे अगर असी मूवी देखण जा सकांगे, असी खुश रहांगे अगर असी कुछ खरीद रहांगे, मॉल जावांगे, असी खुश रहांगे अगर असी सेलिब्रेशन वास्ते सारा कुछ इकट्ठे होवांगे, विआह वास्ते, थैंक्सगिविंग वास्ते, क्रिसमस वास्ते, गुरपुरब वास्ते, गुरुद्वारे दे विच सारे जो इकट्ठे होवांगे ना तां ही सानू अच्छा लगेगा। सारे भ्रम दूर हो गए। सो की मैनू जरूर लगता है कि बड़ा कुछ इतों एक इनसाइट जरूर मिली है कि जो मर्जी बाहर होंदा रहे, जो अंदर होना है ना उहदे च थोड़ा जा अपना हाथ अपना कंट्रोल रखना पैना, क्योंकि वह भी देखा है जो शुरुआत हुई सी इंज की चीज़ की तो किन्ना साड़ा मन वो नाल ही बह जाता सी और उदास और बेचैन हुंदा सी, पर फिर असी अपना कंट्रोल ले लेंदे सी कि नहीं बाहर जो मर्जी हुंदा जाए मैं खुश रहना है, मैं और बड़ी बारी बड़ा नैचुरल है कि असी एक सर्वाइवल मोड चल जाते हैं कि हाँ सर्वाइव किवें करना है। बट अज जरूर सारे नाल शेयर करना है आपां कि 2021 आई नो साल दे हर शुरू दे विच ना हमेशा होंदा है कि हाँ जी असी रेजोल्यूशन्स की बनाने हैं, असी की एक तरह नाल प्रतिज्ञा करनी है, संकल्प करने हैं कि हाँ एक हट करना है कि मैं की करना है, सोच लिए इस साल असी जरूर करना है। एक बड़ा ही नैचुरल हो है कि भावें डेटा ये साड़ी कन्वीनियंस वास्ते बनया होया कि साल नवा शुरू होना वो सारा कुछ, बट स्टिल एक नवी चीज़ की शुरुआत सानू हमेशा एक दिमाग कहता है कि मैं एक सोच लाँ, एक डिसिप्लिन, एक केड़ी चीज़ है जिहड़ी मैं इस साल हासिल करना चाहना। पर उधरों रेजोल्यूशनस दे बड़े जड़े कहते ना रेपुटेशन भी माड़ी है रेजोल्यूशनस की। सो हुण गल हो रही है अजकल इंटेंशनस की। इंटेंशन की होया, नीयत, इंटेंशनस कहते जिथे तुसी इंटेंशन पाते हो ना उत्थे थोड़ी अटेंशन जाती है, थोड़ा ध्यान जाता है उस जगह पर। सो इंटेंशन रखनी है वो ईजी है। रेजोल्यूशन की प्रॉब्लम हो रही थी स्टैटिस्टिकली किन्ने सालों तो रेजोल्यूशनस पॉपुलर हो रहे थे और कहते 85% दुनिया बाद विच जो होंगी सी तो कहते कि नहीं रेजोल्यूशन वर्क नहीं करते क्योंकि साड़ा तो जनवरी नहीं टपदा तो टुट जाती है कि हाँ कोई रूटीन बनाते हैं तो या वेट कटाना है या कुछ छड़ना है, कोई हैबिट ऐसी छड़नी है, पर साड़ा जनवरी नहीं टपदा तो साड़ा वी आर बैक टू नॉर्मल। सो एंड 92% कहते हैं कि चलो 3 महीने तक मैं कोशिश करता रहा ना उस तो बाद मेरा टूट जाता है। सिर्फ 2% एंड लैस दैन 2% बंदे कहते हैं कि हाँ जो मैं इस साल सोचा सी वो मैं अपने हठ नाल पूरा कर लिया। सो वो कोई स्टैटिस्टिकली ज़्यादा वड्डा नंबर नहीं है, हो सकता होर कोई रीजनस होन जिदे करके वो पूरा हो गया हो। सो इस पिछे रेजोल्यूशनस की जिहड़ी रेपुटेशन है ना बड़ी खराब हो गई। सो इंटेंशन दी की है, मैनू गल पसंद आई ये जिन्होंने भी थॉट शुरू की है कि इंटेंशन दे विच की है, उहदे च फेलियर का डर नहीं। उहदे च हुंदा सी कि जदों असी कोई चीज़ सोच लैंदे हां रेजोल्यूशन दे कि मैं समझ लो मैं 10 पाउंड वेट घटाना है, सो तुसी अगर नहीं करदे तो एक फेलियर का एहसास हुंदा है और फेलियर का एहसास सानू हमेशा अपने आप नू नीचा करन दा एक मौका दिंदा है। अनवर्दीनैस कि ओहो मैं तो हमेशा ही इंज करदा, मेरे तो हुंदा ही नहीं। बट इंटेंशन चो नहीं है, इंटेंशन इज़ मोर बिगर, एक बिगर पिक्चर कि मैं
खुश रहना है, मैं काम रहना है। सो इस तरह दियां वड़ियां पीस ऑफ माइंड, सारे नाल चंगा बोलना है, मिठा बोलना है, किसी नाल भी गुस्सा नहीं करना, जो गुस्सा आए तो मैं अपने आप को चेक करना है। सो ये जड़ियां थोड़ियां वड़ियां वड़ियां जड़ियां यू नो एक अम्बरेला काइंड ऑफ एटीट्यूड्स हैं, उन्हों जो असं इंटेंशन करते हैं तो एक तो वो फेलियर का डर नहीं होता, क्योंकि अगर रोज़ असं ध्यान रखते हैं भैया इस साल मेरी की है, समझ लो मेरी हैगी है कि मैं सब नाल अच्छा बोलना है, तो जिस वेले मैं औखा बोलांगी मैनू याद आ जाएगा, एक बारी गलती करांगी, दो बारी करांगी, दस बारी करांगी, पर याद आंदा रहेगा कि करना है, और ओवरऑल फर्क पेगा ही पेगा। इन्ना टारगेटेड स्पेसिफिक गोल नहीं है, यह ओवरऑल गोल है, सारे नाल है, करन दा मौका भी बहुत बारी मिलेगा, एक नाल भी मिलेगा, दूजे नाल भी मिलेगा। सो इस पिछे मैं लगता है कि इंटेंशंस बहुत ज़्यादा आई थिंक सक्सेसफुल हो गया। सो अज मैं जरूर दसो थोड़ी इंटेंशन 2021 बारे की हैं। चलो मैं शुरुआत कर दिनी हाँ, तुसी एक भी रख सकते हो, दो तीन भी रख सकते हो। स्टार्ट मैं ये लगता है कि मैं ना स्प्रेड करना चाहती हाँ वननेस, कि यूनिटी एंड वननेस, मतलब असी सारे एक दूजे नू जजमेंट ना करके, जजमेंटल ना हो के एक विच देखिए, मतलब जिस तरह मैं अपने ते है, आई नो गोल बड़ा वड्डा है पर बड़ी देर दा इंज ही चल रहा है, और मैं जरूर कहंगी कि हमेशा कुछ ना कुछ वो वादा पैंदा है कि जो मैं अपने वास्ते अच्छा लग रहा है वो मैं सब वास्ते वो ही मंगा मैं कि हाँ उन्होंने भी ये मिले। जे मेरा पुत्र वास्ते मैं मंग रही हाँ तो गुआढ़ियों के पुत्र वास्ते भी मंगा कि हाँ सब खुश रहन, सब नू बेस्ट बेस्ट मिले। सो एक वननेस का कि असी सारे बेसिकली इको चीज़ के अंश है, इको चीज़ के। सो ये मेरा हैगा, और अपने यू नो प्रोग्राम्स राही, अपनी सोशल लाइफ राही, प्रोफेशनल लाइफ राही, आई होप के ये स्प्रेड हो सके, और स्प्रेड तो ही होएगा जो पहले मैं कन्विंस रहूँगी। सो मैं इको दे विच अपने वास्ते भी मांग लिया कि फस्ट मैनू नॉन जजमेंटल होना पेगा, ताई मैं स्प्रेड कर सकांगी। सो ये तो होया मेरा, तुसीं जरूर कॉल करो और दसो कि थोड़ा की है। बिल्कुल ब्रेक तो बाद असी सारयां दी कॉल्स लांगे, और तुसी सोचना और दसना ये है कि न्यू ईयर दे विच थोड़ी इंटेंशन किस पासे है, कित्थे तुसी चाहते हो कि मेरा ध्यान जाए, अटेंशन जाए, और मैं की करना चाहनी हाँ, की करना चाहना है, करना चाहती हाँ 2021 दे विच। सो बिफोर आई टेक अ ब्रेक आई मस्ट टेल यू कि दिसंबर दे विच जिहड़ी मैं थोनू सारयां नू अनाउंसमेंट कीती सी कि मैं फ्री कंसल्टेशन दांगी, वो बहुत अच्छी रही, एंड थैंक यू ऑल जिन्होंने यू नो ए वाली मेरिया सर्विसिज दिया फायदा उठाया। और दिसंबर दे विच सिगा कि कोई एन नंबर ऑफ भावें तीन वारी चार वारी जिन्नी वारी मर्जी किसी ने कॉल की दैट वॉज फ्री, एंड हुण भी मैं फस्ट जिहड़ी कंसल्टेशन है वो एबसोल्यूटली फ्री होएगी। सो अगे तुसी करना चाहते हो नहीं करना चाहते इररिस्पेक्टिव पहली कंसल्टेशन वुड बी फ्री। सो एनीवेज जरूर तुसी मैनू दसो 2021 दे विच थोड़ी इंटेंशन की है, मतलब तुसी कित्थे ध्यान देना चाहते हो, थोड़ी नीयत किधर जा रही है, और की इंटेंड कर रहे हो कि मैं की पावा या की डिफरेंट होए। सो जरूर दसो मैनू, कॉल जरूर करो। लेंदी एक छोटी जी ब्रेक एंड कॉल मी बैक। सारे का फिर स्वागत है। सो असी गल कर रहे हैं इंटेंशनस 2021 बारे। एक होर तरीका है कि अपने मैं लगता है कि जरूर अपने डिफरेंट डिपार्टमेंट्स जिहड़ी साड़ी जिंदगी दे हैं वो सोच लेने चाहिए हैं कि मैं हेल्थ विच किस तरह कर रही हूँ। सो आई हैव एन इंटेंशन कि मैं बैटर हेल्थ होए, मैं बैटर एक्सरसाइज कराँ, बट ओवरऑल ये सारिया गिनन नालों कि मैं बहुत अच्छा फील कराँ फिजिकली, मैंटली, स्पिरिचुअली। सो हेल्थ विच की कर रहे हैं, करियर विच की कर रहे हैं, माइंड सॉरी मनी दे विच की कर रहे हैं, एंड दैन स्पिरिचुअली तुसी ग्रो कर रहे, क्योंकि यूनिवर्स इज प्रोग्रेसिव, हमेशा एक प्रोग्रेस वाल वध रहा है, तो सानू भी वही करना पेगा, नहीं तो रेजिस्टेंस होगी, नहीं तो पुट्ठा चलेगा। सो ग्रो करन वास्ते तुसी की सोच रहे हो, किस पासे इंटेंशनस रखी हुई हैं, जरूर शेयर करो। लेट मी सी सारे की कह रहे हैं, इन्हों पुछते हैं। हैलो
ਹੈਲੋ, ਸਤਿ ਸ਼੍ਰੀ ਅਕਾਲ ਅਰਵਿੰਦ ਜੀ, ਨਵਾਂ ਸਾਲ ਮੁਬਾਰਕ ਹੋਵੇ। ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਨਵੇਂ ਸਾਲ ਦੀਆਂ। ਹਾਂਜੀ ਦੱਸੋ। ਹਾਂਜੀ ਅਰਵਿੰਦ ਜੀ, ਮੇਰੇ ਵਿਚਾਰ ਇਸ ਤਰ੍ਹਾਂ ਕਿ ਜਿਹੜੀ ਚੀਜ਼ ਤੁਸੀਂ ਵਾਰ ਵਾਰ ਆਪਣੇ ਸ਼ੌਂਕ ਵਾਲੀ ਗੱਲ ਜਾਂ ਕੋਈ ਕੰਮ ਕਰਦੇ ਆ ਤਾਂ ਉਹ ਸਾਡੀ ਹੌਲੀ ਹੌਲੀ ਆਦਤ ਹੀ ਬਣ ਜਾਂਦੀ ਆ। ਹਾਂਜੀ ਹਾਂਜੀ, ਜਿੱਦਾਂ ਮੈਂ ਆਪਣੀ ਐਗਜ਼ਾਮਪਲ ਦਿੰਦਾ ਵੀ ਮੈਨੂੰ ਜਿੱਦਾਂ ਸ਼ੌਂਕ ਸੀ ਵੀ ਵਰਜਿਸ਼ ਕਰਨੀ, ਆਪਣਾ ਵਜ਼ਨ ਘਟਾਉਣਾ, ਮੈਂ ਕੋਈ ਉਹਦਾ ਟੀਚਾ ਇੱਦਾਂ ਨਹੀਂ ਵੀ ਇੱਕ ਸਾਲ ਜਾਂ ਛੇ ਮਹੀਨਿਆਂ 'ਚ ਘਟਾਊਂਗਾ। ਮੈਂ ਬਣਾਇਆ ਸੀ ਵੀ ਪਿਛਲੇ 3 ਸਾਲਾਂ 'ਚ ਮੈਂ 30 ਪਾਉਂਡ ਵਜ਼ਨ ਘਟਾਊਂਗਾ, ਅਤੇ ਮੈਂ ਘਟਾ ਲਿਆ। ਅੱਛਾ, ਪਰ ਉਹਦੇ ਲਈ ਇਹ ਹੁੰਦਾ ਕਿ ਰੈਗੂਲਰਿਟੀ ਜ਼ਰੂਰੀ ਹੈ, ਪਰ ਉਹਦੇ ਲਈ ਸ਼ੌਂਕ ਹੋਣਾ ਚਾਹੀਦਾ। ਸ਼ੌਂਕ ਤੋਂ ਬਗੈਰ ਤਾਂ ਤੁਸੀਂ ਕੋਈ ਟੀਚਾ ਪੂਰਾ ਕਰ ਹੀ ਨਹੀਂ ਸਕਦੇ। ਜੀ ਜੀ, ਬਾਕੀ ਹੁਣ ਮੇਰਾ 2021 ਦੇ ਵਿੱਚ ਇਹ ਆ ਮੇਰੀ ਇੰਟੈਂਸ਼ਨ ਕਿ ਮੈਂ ਕਰੋਨਾ ਦੇ ਟਾਈਮ ਬਾਹਰ ਬਹੁਤ ਨਿਕਲਣ, ਮੈਨੂੰ ਟਾਈਮ ਕਾਫੀ ਮਿਲ ਗਿਆ, ਤੇ ਮੈਂ 200 ਸਮਾਜਿਕ ਲੇਖ ਲਿਖਦਾ ਵਾਂ। 200 ਦੇ ਉੱਪਰ ਸਮਾਜਿਕ ਲੇਖ ਮੇਰੇ ਕਾਪੀਆਂ ਚ ਮੈਂ ਲਿਖ ਲਿਆ, 4-5 ਕਾਪੀਆਂ ਭਰ ਗਈਆਂ। ਹੁਣ ਮੇਰੀ ਇੰਟੈਂਸ਼ਨ ਆ ਵੀ ਹੁਣ ਅਖਬਾਰ ਦੇ ਵਿੱਚ ਕਿਸੇ ਐਡੀਟਰ ਨਾਲ ਗੱਲ ਕਰਾਂ। ਮੈਨੂੰ ਅਜੇ ਸਮਝ ਨਹੀਂ ਆ ਰਹੀ ਵੀ ਕਿਹੜੀ ਅਖਬਾਰ ਜ਼ਿਆਦਾ ਚੱਲਦੀ ਆ, ਕੀ ਆ ਇਹਦੇ ਬਾਰੇ। ਮੈਂ ਕਦੀ ਅਖਬਾਰ 'ਚ ਲੇਖ ਬਹੁਤ ਪਹਿਲਾਂ ਭੇਜਦਾ ਹੁੰਦਾ ਸੀ, ਹੁਣ ਮੈਂ ਬਹੁਤ ਸਾਲਾਂ ਤੋਂ ਨਹੀਂ ਭੇਜਿਆ। ਹੁਣ ਮੈਨੂੰ ਕਿਉਂਕਿ ਨਵੇਂ ਰਾਈਟਰ ਨੂੰ ਉਹ ਬਹੁਤ ਚਾਂਸ ਨਹੀਂ ਕਈ ਵਾਰ ਦਿੰਦੇ ਐਡੀਟਰ, ਉਹਨਾਂ ਨੂੰ ਸਮਝ 'ਚ ਉਹ ਪੁਰਾਣੇ ਰਾਈਟਰ ਨੂੰ ਜਲਦੀ ਇੱਕ ਵਾਰ ਦੇਖਿਆ ਉਹਨੂੰ ਛਾਪ ਦਿੰਦੇ ਆ। ਖੈਰ, ਮੈਂ ਜੇ ਮੇਰੇ 'ਚ ਦਮ ਹੈ ਮੇਰੇ ਲੇਖਾਂ 'ਚ ਤਾਂ ਉਹ ਜ਼ਰੂਰ ਛਾਪਣਗੇ। ਹੁਣ ਮੈਂ ਉਹਨਾਂ ਨਾਲ ਕਿਸੇ ਨਾਲ ਗੱਲਬਾਤ ਕਰਕੇ ਤੇ ਆਪਣੇ ਲੇਖ ਅਖਬਾਰ ਵਿੱਚ, ਤੁਸੀਂ ਵੀ ਮੈਨੂੰ ਗਾਈਡ ਕਰੋ ਕਿ ਕਿਹੜੀ ਅਖਬਾਰ ਜ਼ਿਆਦਾ ਚੱਲਦੀ ਆ ਔਰ ਕਿਹਦੇ ਵਿੱਚ ਮੈਂ ਲੇਖ ਲਿਖਾਂ। ਸਮਾਜਿਕ ਲੇਖ ਆ ਮੇਰੇ। ਜੀ ਜੀ, ਗੁਰਦੀਪ ਜੀ, ਬਹੁਤ ਬਹੁਤ ਵਧੀਆ ਕਿ ਤੁਸੀਂ ਇਹ ਸ਼ੇਅਰ ਕਰ ਰਹੇ ਹੋ, ਕਿਉਂਕਿ ਇੱਕ ਤਾਂ ਤੇ ਤੁਸੀਂ ਲਿਖੇ ਨਾ ਸਮਾਜਿਕ, ਜ਼ਿਆਦਾਤਰ ਜਸਟ ਮੇਰੀ ਓਪੀਨੀਅਨ ਹੈ, ਬਾਕੀ ਵੀ ਸਾਰੇ ਯੂਨੋ ਖੁੱਲ੍ਹਾ ਮੰਚ ਹੈ, ਸਾਰੇ ਰਾਏ ਦੇ ਸਕਦੇ ਨੇ। ਸਮਾਜਿਕ ਹਮੇਸ਼ਾ ਇੱਕ ਟਾਈਮ ਦੇ ਹਿਸਾਬ ਨਾਲ ਲਿਖਦੇ ਹਾਂ, ਸੋ ਉਹਨੂੰ ਹਮੇਸ਼ਾ ਇਟ ਇਜ਼ ਆਲਵੇਜ ਬੈਟਰ ਕਿ ਤੁਸੀਂ ਉਹਨੂੰ ਭੇਜਦੇ ਰਹੋ ਨਾਲ ਨਾਲ। ਸੋ ਇਰਰਿਸਪੈਕਟਿਵ ਕਿਹੜੀ ਇਸ ਵੇਲੇ ਨਾ ਦੇਖੋ, ਪਰ ਇੱਕ ਇਹ ਸੋਚਣਾ ਨਾ ਕਿ ਨਹੀਂ ਭੇਜਦੇ, ਉਹ ਵਾਲੀ ਥੋਟਸ ਛੋੜ ਦਿਓ। 2021 ਦੇ ਵਿੱਚ ਨਾ ਅਸੀਂ ਸਭ ਤੋਂ ਮੈਨੀਫੈਸਟ ਕਰਨਾ ਜੋ ਪੋਜ਼ਿਟਿਵ ਹੈ। ਜਿਵੇਂ ਮੈਨੂੰ ਇੱਕ ਕਿਸੇ ਨੇ ਬੜੀ ਸੋਹਣੀ ਗੱਲ ਕਹੀ, ਕਹਿੰਦੇ ਕਿ ਅਸੀਂ ਨਾ ਰੋਂਗ ਕੁਐਸਚਨਸ ਪੁੱਛਦੇ ਹਾਂ ਕਿ ਪ੍ਰੋਬਲਮ ਕੀ ਹੈ, ਯੂਨੀਵਰਸ ਸਾਡਾ ਆਨਸਰ ਦਿੰਦਾ ਹੈ ਪਰ ਸਾਡੇ ਕੁਐਸਚਨਸ ਗਲਤ ਹੁੰਦੇ ਆ। ਮੈਂ ਤੁਹਾਡੀ ਗੱਲ ਨਹੀਂ ਕਰ ਰਹੀ, ਬਟ ਮੈਂ ਜੋ ਕਿਸੇ ਨੇ ਕਿਹਾ ਮੈਨੂੰ, ਸੋ ਉਹਨਾਂ ਕਹਿੰਦੇ ਕਿਵੇਂ ਕਿ ਮੇਰੀ ਪ੍ਰੋਬਲਮ ਕੀ ਹੈ, ਰਾਦਰ ਦੈਨ ਇਹ ਪੁੱਛਣਾ ਕਿ ਹਾਂ ਮੇਰਾ ਇਹ ਕੰਮ ਹੋ ਜਾਏ ਇਹਦੇ ਵਾਸਤੇ ਮੈਨੂੰ ਕੀ ਚਾਹੀਦਾ। ਉਹ ਆਪਣੇ ਆਪ ਆਨਸਰਸ ਭਾਵੇਂ ਈਮੇਲ ਰਾਹੀਂ ਭਾਵੇਂ ਕਿਸ, ਉਹਨੂੰ ਅਸੀਂ ਕਹਿੰਦੇ ਹਾਂ ਕਿ ਯੂਨੀਵਰਸ ਵਰਕ ਕਰ ਰਿਹਾ ਤੁਹਾਡੇ ਵਾਸਤੇ, ਅਤੇ ਕੋਈ ਨਾ ਕੋਈ ਆਨਸਰ ਤੁਹਾਨੂੰ ਉਹ ਮਿਲੇਗਾ ਕਿ ਕਿੱਥੇ ਪਾਓ, ਕਦੋਂ ਪਾਓ, ਕਿਸ ਤਰ੍ਹਾਂ ਪਾਓ। ਮੇਰੀ ਬੇਨਤੀ ਹੈ ਕਿ ਸਾਰੇ ਵਿਊਰਸ ਨੂੰ ਕਿ ਮੈਨੂੰ ਥੋੜ੍ਹਾ ਗਾਈਡ ਕਰੋ। ਸਮਾਜਿਕ ਲੇਖ ਇੱਕ ਲੇਖ ਮੈਂ ਉਦਾਹਰਣ ਵਜੋਂ ਦੱਸਦਾ ਕਿ ਤੁਹਾਡੀ ਸ਼ਖਸੀਅਤ ਨੂੰ ਤੁਸੀਂ ਕਿੱਦਾਂ ਨਿਖਾਰ ਸਕਦੇ ਹਾਂ, ਤੁਹਾਡੇ ਜਾਂ ਬੱਚਿਆਂ ਦੇ ਲਈ ਤੁਸੀਂ ਬੱਚਿਆਂ ਦੀ ਸ਼ਖਸੀਅਤ ਕਿਵੇਂ ਨਿਖਾਰ ਸਕਦੇ ਆ, ਉਹਨਾਂ ਲਈ ਤੁਹਾਨੂੰ ਕੀ ਕੰਮ ਕਰਨਾ, ਏਦਾਂ ਦੇ ਲੇਖ ਹੈ। ਮੈਨੂੰ ਕੋਈ ਗਾਈਡ ਕਰੇ ਕਿ ਮੈਂ ਕਿਹੜੀਆਂ ਅਖਬਾਰਾਂ ਜ਼ਿਆਦਾ ਹਿੱਜ਼ਤ ਤੁਹਾਡੇ ਕੈਲੀਫੋਰਨੀਆ, ਨਿਊਯਾਰਕ ਚੱਲਦੀਆਂ, ਔਰ ਉਹ ਉਹਨਾਂ ਦਾ ਨਾਂ, ਔਰ ਮੈਂ ਪਹਿਲਾਂ ਕੁਛ ਮੈਨੂੰ ਬੰਦਿਆਂ ਨੇ ਦੱਸਿਆ ਹੋਇਆ ਵੀ ਹੈ, ਪਰ ਹੁਣ ਮੈਂ ਇਸ ਕੀ ਪੂਰਾ ਕੰਸਨਟ੍ਰੇਟ ਕਰ ਰਿਹਾ। ਬਹੁਤ ਵਧੀਆ, ਥੈਂਕ ਯੂ ਸੋ ਮਚ। ਬਸ ਉਹੀ ਬੜੀ ਵਧੀਆ ਗੱਲ ਤੁਸੀਂ ਦੱਸੀ ਹੈ ਕਿ ਜਿਸ ਤਰ੍ਹਾਂ ਬਿਲਕੁਲ ਕੰਕਰੀਟ ਇਗਜ਼ਾਮਪਲ ਹੈ ਕਿ ਮੈਂ ਇਹ ਕੀਤਾ, ਹੁਣ ਮੈਨੂੰ ਚਾਹੀਦਾ ਕੀ ਹੈ, ਯੂਨੋ ਆਨਸਰ ਮੈਨੂੰ ਮਿਲੇ ਔਰ ਫਿਰ ਉਸ ਤੋਂ ਬਾਅਦ ਮੈਂ ਐਕਸ਼ਨ ਲਵਾਂ, ਫਿਰ ਸੋਚਦਾ ਨਾ ਰਵਾਂ, ਫਿਰ ਭੇਜਦਾ ਰਵਾਂ। ਕੀ ਕਰਨਗੇ, ਰਿਜੈਕਟ ਕਰ ਦੇਣਗੇ, 4 ਜਗ੍ਹਾ 'ਤੇ ਭੇਜਾਂ, 6 ਜਗ੍ਹਾ 'ਤੇ ਭੇਜਾਂ, ਬਟ ਕਰਦਾ ਰਹਾ। ਐਕਸ਼ਨ ਇਜ਼ ਆਲਸੋ ਇੰਪੋਰਟੈਂਟ। ਸੋ ਲੈਟਸ ਸੀ ਹੋਰ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਅਰਵਿੰਦ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜਸਪ੍ਰੀਤ, ਵੈਰੀ ਵੈਰੀ ਹੈਪੀ ਨਿਊ ਈਅਰ ਟੂ ਯੂ। ਤੁਹਾਨੂੰ ਵੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ ਨਵੇਂ ਸਾਲ ਦੀ, ਤੇ ਸਾਡੀ ਸਾਰੀ ਟੀਮ ਨੂੰ ਬਹੁਤ ਅੱਛਾ ਜਾਬ ਕਰਦੇ ਆ, ਤੇ ਸਾਰੇ ਵਿਊਅਰਸ ਨੂੰ ਵੀ ਥੈਂਕ ਯੂ, ਥੈਂਕ ਯੂ, ਥੈਂਕ ਯੂ। ਤੁਹਾਡੇ ਸਾਰਿਆਂ ਦਾ ਸਾਥ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਮੈਨੂੰ ਨੀ ਲੱਗਦਾ ਮੈਂ ਟੀਚਰ ਹਾਂ, ਮੈਂ ਤੁਹਾਡੇ ਸਾਰਿਆਂ ਤੋਂ ਇੰਨਾ ਕੁਛ ਸਿੱਖਦੀ ਹਾਂ। ਸੋ ਇਹ ਨਾ ਟੂ ਵੇ ਟ੍ਰੈਫਿਕ ਚੱਲ ਰਿਹਾ ਇੱਥੇ, ਕਈ ਵਾਰੀ ਅਸੀਂ ਟੀਚਰ ਬਣ ਜਾਂਦੇ ਹਾਂ। ਬਿਲਕੁਲ ਬਿਲਕੁਲ, ਅੱਜ ਬਾਰੇ ਮੈਂ ਕਹਾਂਗੀ, ਤੁਹਾਨੂੰ ਪਤਾ ਮੈਨੂੰ ਸਾਇਕੋਲੋਜੀ ਦਾ ਬਹੁਤ ਇੰਟਰਸਟ ਹੈਗਾ,
ਮੇਰਾ ਥੋੜਾ ਹਟ ਕੇ ਹੋਊਗਾ ਫਿਰ ਰੈਜ਼ੋਲੂਸ਼ਨ। ਦੱਸੋ ਪਹਿਲਾਂ ਮੈਂ ਪਿਛਲੇ ਸਾਲ ਦਾ ਦੱਸਾਂਗੀ ਬਈ ਦੋ ਚੀਜ਼ਾਂ ਤੇ ਮੈਂ ਵਰਕ ਕੀਤਾ। ਇੱਕ ਤਾਂ ਜਿੱਦਾਂ ਅਸੀਂ ਕਹਿੰਦੇ ਹੁੰਦੇ ਸ਼ੋਅ ਤੇ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਰਹਿਣਾ। ਇੱਕ ਵਾਰੀ ਅਸੀਂ ਸ਼ੋਅ ਕੀਤਾ ਸੀ ਬਈ ਨਾਓ ਕੀ ਉਹ ਫਾਇਦੇ ਹੈਗੇ ਕਿ ਉਹ ਜ਼ਰੂਰੀ ਹੈਗਾ ਜੀ, ਤੇ ਉਹਦੇ ਤੇ ਮੈਂ ਵਰਕ ਕੀਤਾ। ਤੇ ਨੰਬਰ 2 ਬਈ ਗੁੱਡ ਟਾਈਮਿੰਗ ਤੇ ਬੈਡ ਟਾਈਮਿੰਗ। ਬਈ ਇਸ ਪਿਛਲੇ ਸਾਲ ਮੈਂ ਕਾਫੀਆਂ ਨੂੰ ਪਹਿਲਾਂ ਕਾਲ ਕਰਨ ਤੋਂ ਪਹਿਲਾਂ ਮੈਂ ਉਹਨਾਂ ਨੂੰ ਟੈਕਸਟ ਕਰਦੀ ਸੀ ਬਈ ਤੁਸੀਂ ਰਾਈਟ ਨਾਓ ਮੇਰੇ ਨਾਲ ਗੱਲ ਕਰ ਸਕਦੇ ਹੋ, ਤੇ ਬਈ ਮੈਂ ਦੇਖਿਆ ਬਈ ਉਹ ਮੂਡ ਹੁੰਦਾ ਕਈ ਵਾਰੀ, ਟਾਈਮਿੰਗ ਵੀ ਬਹੁਤ ਇੰਪੋਰਟੈਂਟ ਆ ਬਈ ਭਾਵੇਂ 5 ਮਿੰਟ 10 ਮਿੰਟ ਹੀ ਗੱਲ ਕਰਨੀ ਹੋਈ ਪਰ ਜੇ ਉਹ ਬੰਦਾ ਖਾ ਰਿਹਾ ਜਾਂ ਕਿਤੇ ਜਾਣ ਨੂੰ ਤਿਆਰੀ ਕਰ ਰਿਹਾ ਉਹ ਬਹੁਤ ਫਰਕ ਪੈ ਜਾਂਦਾ ਜੀ ਜੀ ਜੀ। ਸੋ ਉਹ ਚੀਜ਼ਾਂ ਯੂ ਨੋ ਆਈ ਵਰਕਡ ਔਨ ਦੈਟ ਸੋ ਦੈਟ ਵਾਸ ਗੁੱਡ। ਇਸ ਸਾਲ ਮੈਂ ਕਹਾਂਗੀ ਦੋ ਚੀਜ਼ਾਂ ਕੰਟੀਨਿਊ। ਇੱਕ ਤਾਂ ਤੁਹਾਨੂੰ ਪਤਾ ਮੈਂ ਗ੍ਰੈਟੀਟਿਊਡ ਪ੍ਰੇਅਰ ਨਾਈਟਲੀ ਕਰਦੀ ਆ ਜੀ ਜੀ, ਪਰ ਮੈਂ ਦੇਖਿਆ ਕਈ ਵਾਰੀ ਨਾ ਸੌਣ ਵੇਲੇ ਹੁਣ ਦੇਖੋ ਇੱਕੋ ਹੀ ਟਾਈਮ ਹੈਗਾ ਜਿਹੜਾ ਦਿਨ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਡਿਸਟਰੈਕਟ ਨਹੀਂ ਕਰ ਸਕਦੇ, ਚਾਹੇ ਟੀਵੀ ਹੋਏ ਚਾਹੇ ਫੋਨ ਹੋਏ ਮਿਊਜ਼ਿਕ ਯੂ ਨੋ। ਤੁਸੀਂ ਉਸ ਵੇਲੇ ਕਮਰਾ ਡਾਰਕ ਚਾਹੀਦਾ ਹਨੇਰਾ ਤੇ ਤੁਸੀਂ ਤੇ ਤੁਹਾਡੀਆਂ ਥੋਟਸ ਰਹਿ ਜਾਂਦੀਆਂ ਰਾਤ ਨੂੰ ਜੀ। ਤੇ ਕਈ ਵਾਰੀ ਨਾ ਸੌਣ ਦੇ ਵਿੱਚ ਮੈਂ ਸੋਚਦੀ ਹਾਂ ਤਿੰਨ ਮੇਨ ਰੀਜ਼ਨ ਬਈ ਆਮ ਤੁਸੀਂ ਨਹੀਂ ਸੌ ਸਕਦੇ। ਇੱਕ ਤਾਂ ਤੁਸੀਂ ਬਹੁਤ ਖੁਸ਼ ਹੈਗੇ ਹੋ, ਦੋ ਤੁਸੀਂ ਬਹੁਤ ਸੈਡ ਹੈਗੇ ਹੋ ਜਾਂ ਅਪਸੈਟ ਹੈਗੇ ਹੋ ਜਾਂ ਗੁੱਸੇ ਜਾਂ ਵਰਕਿੰਗ, ਤੇ ਨੰਬਰ 3 ਜਾਂ ਤੁਹਾਡਾ ਕੁਝ ਦੁੱਖ ਰਿਹਾ। ਔਰ ਉਹਨਾਂ ਦੀ ਕੰਬੀਨੇਸ਼ਨ ਸੋ ਸੌਣ ਵੇਲੇ ਜਾਂ ਅੱਧੀ ਰਾਤ ਨੂੰ ਉੱਠ ਕੇ ਮੈਂ ਦੇਖਿਆ ਮਨ ਦੇ ਵਿੱਚ ਕਈ ਵਾਰੀ ਨਾ ਉਹ ਬੰਦੇ ਜਿਹਨਾਂ ਬਾਰੇ ਤੁਸੀਂ ਸੋਚਣਾ ਨੀ ਚਾਹੁੰਦੇ, ਜਿਹਨਾਂ ਨੇ ਤੁਹਾਨੂੰ ਅਪਸੈਟ ਕੀਤਾ ਹੈਗਾ ਚਾਹੇ ਫਰੈਂਡਸ ਆ ਚਾਹੇ ਫੈਮਿਲੀ ਹੈਗੇ ਆ ਜਾਂ ਕੋਈ ਸਿਚੁਏਸ਼ਨ ਹੋਈ ਹੋਣੀ ਆ ਦਿਨ ਦੇ ਵਿੱਚ ਤੁਹਾਨੂੰ ਬਾਦਰ ਕਰ ਰਹੀ ਆ ਜੀ, ਉਹ ਚੀਜ਼ਾਂ ਤੁਹਾਨੂੰ ਜਾ ਕੇ ਰੱਖਦੀਆਂ ਹੈਗੀਆਂ ਤੰਗ ਕਰਦੀਆਂ ਜੀ ਜੀ ਜੀ। ਆਈ ਵਾਂਟ ਟੂ ਗੈਟ ਬੈਟਰ ਉਸ ਵੇਲੇ ਬਈ ਸਵੇਰੇ ਉੱਠ ਕੇ ਬਈ ਉਹ ਚੀਜ਼ਾਂ ਨਾਲ ਡੀਲ ਕਰਾਂਗੀ ਬਈ ਇਸ ਟਾਈਮ ਬਸ ਸੌਣ ਦਾ ਟਾਈਮ ਹੈਗਾ ਤੇ ਸੌਣ ਦੀਆਂ ਚੀਜ਼ਾਂ ਬਾਰੇ ਸੋਚਾਂ, ਚਾਹੇ ਮੈਂ ਮੈਂਟਲ ਇਮੇਜਰੀ ਯੂਜ਼ ਕਰਦੀ ਆ ਕੋਈ ਰੇਨਫਾਲ ਕੋਈ ਨੇਚਰ ਯੂ ਨੋ ਬਰਡਸ ਕੋਈ ਕੋਈ ਇਹੀ ਜਿਹੀ ਚੀਜ਼ ਜਿਹੜੀ ਤੁਹਾਨੂੰ ਕਿਹੜੀਆਂ ਚੀਜ਼ਾਂ ਤੁਸੀਂ ਬੜੀ ਸੋਹਣੀ ਤਰ੍ਹਾਂ ਤੁਹਾਡੀ ਅਵੇਅਰਨੈਸ ਸਾਡੇ ਸਾਰਿਆਂ ਦੇ ਕੰਮ ਆ ਸਕਦੀ ਹੈ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਜਗਾ ਕੇ ਰੱਖਦੀਆਂ। ਪਰ ਆਈ ਥਿੰਕ ਇਹਦੇ 'ਚ ਨਾ ਕੰਮ ਇੱਕ ਤਾਂ ਉਸ ਵੇਲੇ ਕਰਨ ਵਾਲਾ ਹੈ ਜਿਸ ਤਰ੍ਹਾਂ ਤੁਸੀਂ ਕਿਹਾ ਮੈਂਟਲ ਇਮੇਜਰੀ, ਓਵਰਆਲ ਮੈਡੀਟੇਸ਼ਨ ਪ੍ਰੈਕਟਿਸ ਜਿਹੜੀ ਹੈ ਉਹਦਾ ਵੀ ਬਹੁਤ ਫਰਕ ਪੈਂਦਾ ਹੈ। ਐਂਡ ਸੈਕਿੰਡਲੀ ਹਾਂਜੀ ਕਨਸੈਪਚੁਅਲ ਜੋ ਮੈਨੂੰ ਕਨਸੈਪਚੁਅਲੀ ਵੀ ਥੋੜ੍ਹਾ ਡਿਫਰੈਂਟ ਕਰਨਾ ਪਏਗਾ ਕਿ ਸਾਡੀ ਜਿਹੜੀ ਮੈਂਟਲ ਚੈਟਰ ਹੈ ਨਾ ਇੱਕ ਤਾਂ ਮੈਡੀਟੇਸ਼ਨ ਨਾਲ ਮੈਨੂੰ ਲੱਗਦਾ ਜਾਂ ਘਟਦੀ ਹੈ, ਦੂਜਾ ਕਨਸੈਪਚੁਅਲੀ ਜਦੋਂ ਅਸੀਂ ਕੋਈ ਖਾਸ ਬੰਦਾ ਅਗਰ ਅਸੀਂ ਨੋਟ ਕਰੀਏ ਜਿਵੇਂ ਤੁਸੀਂ ਇੰਨੇ ਅਵੇਅਰ ਹੋ ਕਿ ਮੇਰੀ ਥੋਟ ਬਾਰ ਬਾਰ ਕਿਹਦੇ ਥਰੂ ਕਿਹਦੇ ਰਾਊਂਡ ਜਾਂਦੀ ਹੈ, ਜੇ ਕੋਈ ਐਸੀ ਚੀਜ਼ ਹੈ ਜਿਹਦੇ ਬਾਰ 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 ਚਲੀ ਜਾਂਦੀ ਹੈ ਉਹਦੇ, ਜਾਂ ਇੱਕ ਕਹਿੰਦੇ ਨਾ ਸਾਈਕਲ 'ਚ ਜਾਈ ਜਾ ਰਹੀ ਥੋਟ ਉੱਥੋਂ ਜਾਂਦੀ ਹੈ ਕਿਤੇ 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 ਜਾ ਕੇ ਫਿਰ ਉੱਥੇ ਆ ਜਾਂਦੀ ਹੈ। ਸੋ ਉਹ ਇੱਕ ਬੜਾ ਅੱਛਾ ਸਾਈਨ ਹੈ ਟੂ ਨੋ ਕਿ ਤੁਸੀਂ ਉਹ ਚੀਜ਼ ਤੁਹਾਨੂੰ ਤੰਗ ਕਰ ਰਹੀ ਹੈ, ਅਤੇ ਜਦ ਤੱਕ ਕੋਈ ਤੁਹਾਡੇ ਨਾਓ ਵਾਲੀ ਗੱਲ ਜਦ ਤੱਕ ਅਸੀਂ ਉਹਨੂੰ ਨਹੀਂ ਰਿਮੂਵ ਕਰਦੇ ਨਾ ਇੱਕ ਸਪੇਸ ਨਹੀਂ ਮਿਲਦੀ ਸਾਨੂੰ ਇੱਕ ਕ੍ਰੀਏਟਿਵਿਟੀ ਔਰ ਯੂ ਨੋ ਕੁਛ ਵੀ ਅੱਛਾ ਆਉਣ ਦੀ, ਕਹਿੰਦੇ ਨਾ ਕੋਈ ਜਗ੍ਹਾ ਬਣਾਓ। ਸੋ ਥੋਟ ਅਗਰ ਸਾਡਾ ਇੱਕ ਯੂਸਲੈਸ ਥੋਟ ਨੂੰ ਕਰੀ ਜਾ ਰਿਹਾ ਹੈ ਉਹ ਤਾਂ ਬਹੁਤ ਜ਼ਰੂਰੀ ਹੈ ਕਿ ਉਹਦਾ ਹਟਣਾ, ਔਰ ਉਹ ਕਨਸੈਪਚੁਅਲੀ ਕਿਵੇਂ ਹਟਾਉਣਾ ਹੈ ਅਗਰ ਕਿਸੇ ਨੂੰ ਫੋਰਗਿਵ ਕਰਨਾ ਉਹਦੇ ਵਾਸਤੇ ਨਹੀਂ ਕਰਨਾ, ਅਸੀਂ ਆਪਣੇ ਵਾਸਤੇ ਕਰਨਾ। ਸੋ ਉਹਦੇ 2-4 ਟੂਲਸ ਹੋ ਸਕਦੇ ਹਾਂ, ਅਸੀਂ ਕਿਸੇ ਹੋਰ ਵੇਲੇ ਹੋਰ ਡਿਟੇਲ ਸਲੀਪ ਬਾਰੇ ਗੱਲ ਕਰ ਸਕਦੇ ਹਾਂ। ਔਰ ਇੱਕ ਮੈਂ ਕਿਉਂਕਿ ਗੱਲ ਜ਼ਿਕਰ ਹੋਇਆ ਤੇ ਆਪਣੇ ਆਪ ਨੂੰ ਅਗਰ ਕਈ ਵਾਰੀ ਬਹੁਤ ਵਾਰੀ ਅਸੀਂ ਆਪਣੇ ਆਪ ਨੂੰ ਕਰਦੇ ਹਾਂ ਕਿ ਹਾਏ ਮੈਂ ਇੰਝ ਕਰ ਲੈਂਦੀ ਹਾਏ ਮੈਂ ਇੰਝ ਕਰ ਲੈਂਦੀ ਯੂ ਨੋ ਬਹੁਤ ਵਾਰੀ ਵੀ ਆਰ ਵੈਰੀ ਸੈਲਫ ਕ੍ਰਿਟੀਕਲ ਵੀ ਆਲ ਆਰ, ਤਾਂ ਉਹਦੇ ਵਿੱਚ ਨਾ ਇੱਕ ਆਪਣੇ ਆਪ ਕੇ ਨਹੀਂ ਮੈਂ ਹੀ ਨਹੀਂ ਹਾਂ ਜੋ ਕਰ ਰਹੀ ਹਾਂ, ਉਹਦੇ 'ਚ ਈਗੋ ਹੈ ਮੇਰੀ, ਹੋ ਗਿਆ ਜੋ ਹੋਣਾ ਸੀ ਐਂਡ ਆਈ ਐਮ ਵੰਡਰਫੁਲ, ਜਸਟ ਕੀਪ ਸੇਇੰਗ ਦੈਟ
ਅਪਣਾ ਸੈਲਫ ਕੰਪੈਸ਼ਨ ਬਹੁਤ ਜ਼ਿਆਦਾ ਚਾਹੀਦਾ ਐਂਡ ਅਗਰ ਕਿਸੇ ਹੋਰ ਨੂੰ ਫੋਰਗਿਵ ਕਰਨਾ ਉਹ ਵੀ ਅਸੀਂ ਆਪਣੀ ਖਾਤਰ ਕਰ ਰਹੇ ਹਾਂ ਕਿਉਂਕਿ ਉਹ ਉਹਨੂੰ ਤੇ ਬਾਅਦ ਵਿੱਚ ਥੋਟਸ ਜਾਣਗੀਆਂ ਸਾਨੂੰ ਤੰਗ ਕਰ ਰਹੀਆਂ ਸੋ ਆਈ ਥਿੰਕ ਫੋਰਗਿਵ ਕਰਨਾ ਅਗਰ ਕਿਸੇ ਤੋਂ ਗਲਤੀ ਹੋਈ ਹੈ ਆਪਣੇ ਆਪ ਨੂੰ ਵੀ ਉਹ ਸਾਰੀਆਂ ਥੋਟਸ ਨੋਟ ਕਰਨਾ ਅਗੇਨ ਅਵੇਅਰ ਹੋਣਾ ਕਿ ਕਿਹੜੀਆਂ ਥੋਟਸ ਤੰਗ ਕਰ ਰਹੀਆਂ ਉਹ ਬਹੁਤ ਹੈਲਪਫੁਲ ਹੈ ਹਾਂਜੀ ਤੁਸੀਂ ਸਹੀ ਕਹਿੰਦੇ ਹੋ ਮੈਂ ਸਿਮਰਨ ਕਰਦੀ ਹੁੰਦੀ ਹਾਂ ਜਦੋਂ ਏਦਾਂ ਅੱਧੀ ਰਾਤ ਨੂੰ ਵੀ ਤੇ ਤੁਸੀਂ ਠੀਕ ਕਹਿੰਦੇ ਹੋ ਉਹ ਸਲਾਹ ਦਿੰਦੀ ਹੈ ਸਿਮਰਨ ਕਰਦੀ ਕਰਦੀ ਨਾ ਬਈ ਮਨ ਕਿਤੇ ਹੋਰ ਮੈਂ ਮੇਰੇ ਮਨ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਪਿਕਚਰ ਆ ਜਾਂਦੀ ਹੈ ਤੇ ਮੈਂ ਫੋਕਸ ਰਹਿੰਦੀ ਹਾਂ ਤੇ ਪੂਰਾ ਧਿਆਨ ਪੂਰਾ ਫੋਕਸ ਮੈਂ ਉਸ ਵੇਲੇ ਬਸ ਸਿਮਰਨ ਹੀ ਕਰ ਰਹੀ ਹੁੰਦੀ ਹਾਂ ਬਹੁਤ ਵਧੀਆ ਕੁਛ ਯਾਦ ਹੈ ਪਿੰਡ ਗਿਣੋ ਕੋਈ ਰ ਤੋਂ ਸ਼ੁਰੂ ਹੋਏ ਜਾਂ ਕੋਈ ਇੱਕ ਚੇਨ ਪੁਰ ਗਿਣੋ ਹਾਂ ਰਾਮਪੁਰ ਲਕਸ਼ਮਣਪੁਰ ਕੁਝ ਇਸ ਤਰ੍ਹਾਂ ਕਰਕੇ ਅਸੀਂ ਸਾਰੇ ਨਾ ਪੁਰ ਵਾਲੇ ਪਿੰਡ ਗਿਣਨ ਲੱਗਦੇ ਸੀ ਆਈਡੀਆ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਇੱਕ ਬੋਰਿੰਗ ਐਕਟੀਵਿਟੀ ਦੇ ਵਿੱਚ ਪਾ ਰਹੇ ਹੋ ਐਂਡ ਉਹਦੇ ਇਲਾਵਾ ਜਿਹੜਾ ਐਜ਼ ਐਨ ਅਡਲਟ ਯੂ ਵਾਚ ਯੋਰ ਬ੍ਰੈਥ ਅਗਰ ਤੁਸੀਂ ਆਪਣੇ ਸਾਹ ਦੇ ਉੱਤੇ ਧਿਆਨ ਦਿੰਦੇ ਹੋ ਜਿਹੜਾ ਅਸੀਂ ਮੈਡੀਟੇਸ਼ਨ 'ਚ ਵੀ ਕਰਦੇ ਹਾਂ ਰਾਤ ਨੂੰ ਵੀ ਅਗਰ ਤੁਸੀਂ ਆਪਣੀ ਨੋਸਟਰਲਸ 'ਚੋ ਜਾਂ ਹਾਰਟ ਤੋਂ ਚੈਸਟ ਹਾਰਟ ਬੀਟ ਇੱਕ ਚੀਜ਼ ਵੱਲ ਧਿਆਨ ਦਿਓਗੇ ਰੈਪੀਟੇਟਿਵ ਮੂਵਮੈਂਟ ਉਹਦੀ ਉਹ ਨੀਂਦ ਲਿਆ ਦਿੰਦੀ ਹੈ ਐਂਡ ਬਾਕੀ ਜ਼ਰੂਰ ਕਿ ਓਵਰਆਲ ਅਗਰ ਕੋਈ ਥੋਟਸ ਜਿਸ ਤਰ੍ਹਾਂ ਅਸੀਂ ਪਹਿਲੇ ਗੱਲ ਕੀਤਾ ਲੈਟ ਮੀ ਟੇਕ ਏ ਸ਼ਾਰਟ ਬ੍ਰੇਕ ਕਮ ਬੈਕ ਯੂ ਡੋਂਟ ਗੋ ਐਨੀਵੇਅਰ ਐਂਡ ਡੂ ਕਾਲ ਸਾਰਿਆਂ ਦਾ ਫਿਰ ਸਵਾਗਤ ਹੈ ਜੋ ਅਸੀਂ ਗੱਲ ਕਰ ਰਹੇ ਸੀ ਉਹਦੀ ਕੰਟੀਨਿਊਟੀ 'ਚ ਜ਼ਰੂਰ ਦੱਸ ਦਈਏ ਕਿ ਦੀਪਕ ਜੀ ਸਾਡੇ ਟੈਕਨੀਕਲ ਡਾਇਰੈਕਟਰ ਨੇ ਜਿਹੜੇ ਉਹ ਕਹਿੰਦੇ ਨੇ ਉਹਨਾਂ ਵਾਸਤੇ ਜਿਹੜਾ ਬੈਸਟ ਵਰਕ ਕਰਦਾ ਨੋਟ ਓਨਲੀ ਕਿ ਸਲੀਪ ਅਗਰ ਨਹੀਂ ਬਈ ਨੀਂਦ ਆ ਰਹੀ ਉਹਦੇ ਵਾਸਤੇ ਹੀ ਨਹੀਂ ਈਵਨ ਕਹਿੰਦੇ ਕੋਈ ਦਰਦ ਹੈ ਕੋਈ ਵੀ ਜਦੋਂ ਤੁਸੀਂ ਆਪਣੇ ਮਨ ਨੂੰ ਇੱਕ ਪਾਸੇ ਲਗਾਉਣਾ ਤਾਂ ਉਹ ਕੀ ਕਰਦੇ ਨੇ ਕਿ ਉਲਟੀ ਗਿਣਤੀ ਔਡਸ ਔਰ ਈਵਨਸ ਮਤਲਬ ਔਡਸ ਵਾਸਤੇ ਫੋਰ ਐਗਜ਼ਾਮਪਲ 99 97 95 93 91 ਇਸ ਤਰ੍ਹਾਂ ਗਿਣਨੇ ਸ਼ੁਰੂ ਕਰ ਦਿਓ ਐਂਡ ਦੈਨ ਤੁਸੀਂ ਇੰਨਾ ਕਿਉਂਕਿ ਤੁਹਾਨੂੰ ਫੋਕਸ ਮੈਨੂੰ ਸਮਝ ਆਉਂਦੀ ਹੈ ਕਿ ਉਹ ਕਿਉਂ ਵਰਕ ਕਰਦਾ ਕਿਉਂਕਿ ਉਹ ਫੋਕਸ ਹੈ ਥੋੜ੍ਹਾ ਜਿਹਾ ਆਮ ਨਾਲੋਂ ਜ਼ਿਆਦਾ ਫੋਕਸ ਚਾਹੀਦਾ ਸੋ ਜਦੋਂ ਤੁਸੀਂ ਉਹ ਕਰ ਰਹੇ ਹੋ ਕਰਦੇ ਕਹਿੰਦੇ ਇੰਜ ਤੁਸੀਂ ਸੋਗੇ ਕਿ ਕਦੀ ਮਜ਼ਾ ਹੀ ਆ ਜਾਏਗਾ ਸੋ ਦੈਟ ਵਰਕਸ ਫੋਰ ਹਿਮ ਸੋ ਯੂ ਗਾਇਜ਼ ਕੈਨ ਟਰਾਈ ਦੈਟ ਟੂ ਸੋ ਦੂਸਰੇ ਪਾਸੇ ਅਸੀਂ ਗੱਲ ਕਰ ਰਹੇ ਹਾਂ ਕਿ 2021 ਦੇ ਵਿੱਚ ਅਸੀਂ ਸਰਵਾਈਵਲ ਇੰਸਟਿੰਕਟ ਨਾਲ ਨਹੀਂ ਜੀਣਾ ਮਤਲਬ ਕਈ ਵਾਰੀ ਅਸੀਂ ਕਿਸੇ ਨੂੰ ਪੁੱਛਦੇ ਹਾਂ ਹਾਂਜੀ ਕੀ ਹਾਲ ਹੈ ਜਿਹੜਾ ਨਿਕਲ ਜਾਏ ਉਹੀ ਠੀਕ ਹੈ ਜਿੰਨੀ ਲੰਘ ਜਾਏ ਉਹੀ ਠੀਕ ਹੈ ਨੋ ਅਸੀਂ ਉਹ ਸਰਵਾਈਵਲ ਵਾਲਾ ਕਿ ਮਤਲਬ ਜੀਏ ਜਾ ਰਹੇ ਹਾਂ ਸਰਵਾਈਵ ਕਰ ਰਹੇ ਹਾਂ ਅਸੀਂ ਅਵੇਅਰਨੈਸ ਪੂਰਾ ਜਿਵੇਂ ਕਹਿੰਦੇ ਨਾ ਅੰਦਰੋਂ ਇੱਥੋਂ ਜੀ ਰਹੇ ਹਾਂ ਇੱਕ ਕੋਈ ਚੀਜ਼ ਨੂੰ ਹਾਂ ਕਰਦੇ ਹਾਂ ਓਪਰਚੁਨਿਟੀ ਮਿਲਦੀ ਹੈ ਕੋਈ ਮਿਲਦਾ ਹੈ ਯੈਸ ਉਹ ਵਾਲੇ ਉਹਦੇ ਨਾਲ ਜੀਣਾ ਥਰਾਈਵ ਕਰਨਾ ਸਰਵਾਈਵ ਨਹੀਂ ਇਕੱਲਾ ਸਰਵਾਈਵ ਨਹੀਂ ਸੋ ਉਸ ਐਟੀਟਿਊਡ ਨਾਲ ਜੀਣਾ ਹੈ ਲੈਟਸ ਸੀ ਹੋਰ ਸਾਰੇ ਕੀ ਕਹਿੰਦੇ ਹੈ ਕਿ ਰੂਹ ਦੀ ਕੀ ਆਵਾਜ਼ ਹੈ ਉਹ ਸਾਰੇ ਸ਼ੇਅਰ ਕਰੋ ਕਿ 2021 ਦੇ ਵਿੱਚ ਰੂਹ ਕੀ ਮੰਗ ਰਹੀ ਹੈ ਵਟ ਇਜ਼ ਯੂਰ ਸਪਿਰਿਟ ਆਸਕਿੰਗ ਫੋਰ ਉਸ ਵੱਲ ਥੋੜ੍ਹਾ ਅਟੈਂਡ ਕਰੀਏ ਅਤੇ ਫਿਰ ਇੰਟੈਂਸ਼ਨ ਨੂੰ ਬਣਾਈਏ ਲੈਟਸ ਸੀ ਕੀ ਕਹਿੰਦੇ ਨੇ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅਰਵਿੰਦ ਜੀ ਹੈਪੀ ਨਿਊ ਈਅਰ ਵੈਰੀ ਹੈਪੀ ਨਿਊ ਈਅਰ ਸੁਦਰਸ਼ਨ ਜੀ ਥੈਂਕ ਯੂ ਸੋ ਮੱਚ ਸਾਰਿਆਂ ਨੂੰ ਮੇਰੀ ਵੱਲੋਂ ਤੁਹਾਡੀ ਸਾਰੀ ਟੀਮ ਨੂੰ ਖੁਸ਼ੀਆਂ ਭਰਾ ਸਾਲ ਚੜ੍ਹੇ ਸਭ ਸਵਸਥ ਰਹਿਣ ਔਰ ਸਭ ਖੁਸ਼ ਰਹਿਣ ਥੈਂਕ ਯੂ ਸੋ ਮੱਚ ਤੁਹਾਨੂੰ ਵੀ ਸਿਹਤਮੰਦ ਔਰ ਇਸੇ ਤਰ੍ਹਾਂ ਸਾਨੂੰ ਗੱਲਾਂ ਸੁਣਾਉਂਦੇ ਰਹੋ ਗਾਣੇ ਸੁਣਾਉਂਦੇ ਰਹੋ ਤੁਹਾਡੀ ਆਵਾਜ਼ ਸੁਣਦੇ ਰਹੀ ਹੈ ਜੀ ਦੋ ਲਾਈਨਾਂ ਜ਼ਰੂਰ ਸੁਣਾਵਾਂਗੇ ਅੱਜ ਓਕੇ ਜ਼ਰੂਰ ਮੁਝੇ ਤੂੰ ਦਾਤਾ ਬਹੁਤ ਕੁਛ ਦਿਆ ਹੈ ਤੇਰਾ ਸ਼ੁਕਰੀਆ ਹੈ ਤੇਰਾ ਸ਼ੁਕਰੀਆ ਹੈ ਨਾ ਮਿਲਤੀ ਅਗਰ ਦੀ ਹੋਈ ਰਾਤ ਤੇਰੀ ਜ਼ਮਾਨੇ ਮੇਂ ਕਿਆ ਥੀ ਔਕਾਤ ਮੇਂ
मुझे तूने जीने के काबिल किया है, तेरा शुक्रिया है, तेरा शुक्रिया है। सो सबसे पहले तो ऐसे शुक्राना अदा करना ओदा रेजोल्यूशन है मेरी कि हर रोज तुसी शुक्राना अदा जरूर करो जी। और बाकी जेड़ी है मेरा जेड़ी रेजोल्यूशन ये है कि मैं इस साल चाहवांगी कि आई विल बी द फॉरगिवेबल एंड फॉर लवेबल पर्सन, ट्राई टू बी। तुसी तो वैसे ही बहुत हो, पर चलो थोड़ा होर सही। नहीं थोड़ा बहुत हो जाता है कि इंसान हो किसी वेले तुहानूं कोई आउंदा है। डेफिनेटली आई एम जस्ट किडिंग, जरूरी अपने आप नूं सानूं आंदा है, असीं किसी नूं यू नो नहीं किसी गल ते गुस्सा आंदा है किसी दे ते उहदे फिर असीं हां। एंड फिर सुदर्शन जी उह वी देखिया होएगा कि इग्नोर करना, हाँ जी, और अड़ी रहती है फिर उत्थे वो साडा टाइम और साडी मेंटल स्पेस जिहड़ी है ना वेस्ट हो रही है उहदे च। हाँ नहीं, क्योंकि मैं हूँ चौथे पड़ाव दे विच हैगी हां, सो मैं व्हाई टू वेस्ट देन टाइम ऑन दीस थिंग्स। किसी ने की किया खसमा नु खाए कहता क्या तो ओदी बुला नु ओदी शख्सियत मेरी थोड़ी, मैं थोड़ी कुछ किया। सो अगर अवल से कोई कहंदा नहीं कुछ, अगर कोई कह देवे तो मैं माफ, बस ये मैं सोच लेता कि बिल्कुल माफ कर देना, इट्स ओके, इट्स योर प्रॉब्लम नॉट माई प्रॉब्लम। बाकी अपनी सेहत का जरूर ख्याल रखना ताकि मैं भगवान ना करे किसी के मुहताज ना होवां, जो बाकी के साल हैं मेरे को, मैं चलती फिरती रहा और जान के टाइम तक भी मैं अपना फुलका बना के जाऊँ। बहुत वधिया, बहुत वधिया सुदर्शन जी। और डॉक्टर दे गई सी आज मेरा चेकअप सीगा, ही इज वेरी हैप्पी, कहना आंटी तौनु कुछ नहीं होना, मैं क्या ना क्या होना, मैं जांदे जांदे कुछ हो जाए मेरी गड्डी फिर। असी ए देखो असी ना पॉजिटिवली अपने आप नु तुसी ना बैडमिंटन खेलदे देख सक देखो, एवें ना सोचो कि हां जी मैं कर ला जिन्ना हो सकता कर ला, तुसी अपना वद तो वद सोचो, धागे उसके हाथ में, जैसे वो नचाएगा हम नाचेंगे, जिन्हें भी ऐसे उपदेश दे दिए जिन्हें भी ऐसी गल्ला कर लिए ये सब बेमैने ने, बिल्कुल मेरे ख्याल च पर करनिया ने, पर ऐसी करनिया जरूर ने, नहीं तो साडे टाइम नहीं ना लगदा। ठीक है, बहुत वधिया, पर दैट्स बड़ी वड्डी गल है इस एदे विच भी जो तुसी कहा कि उहदे च भी ना एक फ्लो है कि एक तां फेथ है कि हाँ जो कर रहा वो कर रहा है और मेरे भले वास्ते कर रहा है, और दूजा एक फ्लो दे विच रहना कि जो होएगा ठीक है, उहनूं उहदे च रज़ा आ मैं, वो थोड़ी एटीट्यूड सानूं पता है बहुत बार राजी हम उसमें जिसमें उसकी रज़ा है, बिल्कुल या कदे दुखी ना हो, अगर वो तकलीफ देंदा तो बिल्कुल ना दुखी हो, वो साडे इम्तिहान ने, सुदर्शन जी तुसी इंजी कॉल करते रहा करो असी। हेलो हेलो, हां जी सत श्री अकाल अरविंद जी। सत श्री अकाल, सत श्री अकाल सुरिंदर जी, दसो की हाल थोड़ा, बहुत बहुत बधाइयां थानू नवे साल दी। हां जी सोनू भी सारिया नू, अज मेरे बैठी बैठी दे ही होना आया है कि मैं आख्या आपां सारिया नू हैप्पी बर्थडे कहने आ, ते अज मैं हैप्पी बर्थडे टू न्यू ईयर, हैप्पी बर्थडे टू न्यू ईयर दा मतलब कर दिया। ओके ओके ठीक है, न्यू ईयर दा हैप्पी बर्थडे है, ठीक है। हां जी सो बहुत वधिया, सो इस साल की सोचिया की मतलब किथे इंटेंशन जा रही है तुहाडी? पता की आ, हाँ जी, मतलब परमात्मा ने सारे नू डिफरेंट काइंड डिफरेंट ही बनाया है। बिल्कुल बिल्कुल यूनिक हां सी सारे, कोई हाँ दो जी, कोई दो बंदे इको जे नहीं है, नहीं है। ते मैं मेरा जेड़ा ध्यान हुंदा ना टाइम टू टाइम हुंदा है कि हुण मेरा आ टाइम आ, हुण घर दे विच आ टाइम आ, किसी ने आउणा ते इस तरह करके आ। अच्छा, जे मेरे दिमाग दे विच कोई गल आउंदा है मैं नाल दी नाल बाहर कढ दिनी आ, अपने हसबैंड नूं दस दिनी आ, जे किसे नूं होर दसन वाला होवे मैं उहनूं दस दिनी आ कि मेरे आ ख्याल आया है। ਤੇ ਮੈਂ ਉਸ ਟਾਈਮ ਨੂੰ ਨਾ ਬੜੀ ਚੰਗੀ ਤਰ੍ਹਾਂ ਯੂਜ਼ ਕਰਦੀ ਹਾਂ, ਕੋਈ ਆਇਆ ਹੋਵੇ ਕਿਤੇ ਜਾਣਾ ਹੋਵੇ ਕਿ ਮੈਂ ਜੋ ਕੁਛ ਕਰ ਸਕਦੀ ਹਾਂ ਨਾ ਆਹ ਮਤਲਬ ਇਸ ਟਾਈਮ ਤੇ ਕਰ ਲਵਾਂ, ਤੇ ਫਿਰ ਮੈਂ ਬਾਅਦ 'ਚ ਨਾ ਆਖਾਂ ਕਿ ਲੈ ਮੇਰੇ ਦਿਲ ਦਿਮਾਗ 'ਚ ਆਇਆ ਹੀ ਨਹੀਂ ਗਾ, ਲੈ ਮੈਂ ਤਾਂ ਆਹ ਕੀਤਾ ਹੀ ਨਹੀਂ ਗਾ, ਮਤਲਬ ਪੂਰਾ ਉਸ ਟੋਪਿਕ ਦੇ ਉੱਤੇ ਹੀ ਮੇਰਾ ਹੁੰਦਾ ਹੈ ਕਿ ਮੈਂ ਜੇ ਕਿਤੇ ਵਿਆਹ ਸ਼ਾਦੀ 'ਤੇ ਜਾਣਾ ਹੈ ਜਾਂ ਕਿਸੇ ਨੇ ਆਉਣਾ ਹੈ ਕਿ ਉਸੇ ਦੇ ਆਲੇ ਦੁਆਲੇ ਮੇਰਾ ਦਿਮਾਗ ਘੁੰਮਦਾ ਹੈ। ਸੋ ਫੋਕਸ ਰਹਿੰਦਾ ਤੁਹਾਡਾ ਪ੍ਰੈਜ਼ੈਂਟ ਵਿੱਚ, ਮਤਲਬ ਹੁਣ ਕੀ ਕਰੀਏ, ਫਿਰ ਮਤਲਬ ਫਿਰ ਮੈਂ ਪਿੱਛੋਂ
ਨਹੀਂ ਕਹਿਣਾ ਕਿ ਮੈਂ ਆਹ ਨਹੀਂ ਕੀਤਾ, ਜਿਵੇਂ ਲੋਕੀ ਕਹਿ ਦਿੰਦੇ ਆ ਗਈ ਸੀ ਉੱਥੇ ਆਹ ਨਹੀਂ ਕੀਤਾ, ਮੈਂ ਆਹ ਨਹੀਂ ਦਿੱਤਾ, ਆਹ ਨਹੀਂ ਕੀਤਾ ਗਾ। ਠੀਕ ਹੈ ਠੀਕ ਹੈ। ਜਿੱਥੇ ਮੇਰਾ 500 ਦਾ ਹੁੰਦਾ ਨਾ ਮੇਰਾ 1000 ਲੱਗਦਾ ਏ। ਚੰਗਾ ਵਾਹਿਗੁਰੂ ਜੀ ਦਿੰਦਾ ਰਹੇ, ਤੁਹਾਨੂੰ ਵੀ ਦਿੰਦਾ ਰਹੇ, ਤੁਸੀਂ ਅੱਗੇ ਦਿੰਦੇ ਰਹੋ। ਹਾਂਜੀ, ਕਿ ਪਿੱਛੋਂ ਇਹ ਨਾ ਹੋਵੇ ਕੋਈ ਮਤਲਬ ਕਿ ਕੋਈ ਕਮੀ ਰਹੇਗੀ ਆ ਇਹਦੇ ਵਿੱਚ, ਤੇ ਮਤਲਬ ਟਾਈਮ ਟੂ ਟਾਈਮ ਮੇਰੇ ਦਿਮਾਗ ਜ਼ਿਆਦਾ ਜਾਂਦਾ ਨਹੀਂ। ਜੇ ਮਤਲਬ ਰਾਤ ਨੂੰ ਆ ਹੁਣ ਮੈਨੂੰ 4 ਵਜੇ 3:30 ਵਜੇ ਮੈਨੂੰ ਜਾਗ ਆਉਂਦੀ ਆ, ਇਹ 15-16 ਸਾਲ ਦਾ ਪਰਮਾਤਮਾ ਦੀ ਬਹੁਤ ਵੱਡੀ ਬਖਸ਼ਿਸ਼ ਆ। ਤੇ ਫਿਰ ਮੈਂ ਬਾਥਰੂਮ ਜਾ ਕੇ ਆ ਕੇ ਬੈਠ ਜਾਂਦੀ ਆ, ਤੇ ਆਪਣਾ ਮਤਲਬ ਘੰਟਾ ਡੇਢ ਘੰਟਾ ਮਤਲਬ ਤੁਸੀਂ ਆਪਣਾ ਇਹ ਵੀ ਮੈਂ ਦੇਖਿਆ ਕਿ ਕੱਲਾ ਕਈ ਵਾਰ ਬੈਠ ਜਾਈਏ ਤੇ ਦਿਮਾਗ ਫੇਰ ਵੀ ਘੁੰਮਦਾ ਏ। ਤੇ 2-4 ਦਿਨਾਂ ਦਾ ਮੇਰੇ ਦਿਮਾਗ ਚ ਆਇਆ ਕਿ ਦਿਮਾਗ ਤਾਂ ਫੇਰ ਜਾ ਰਿਹਾ ਏ। ਵੈਸੇ ਬਹੁਤ ਵੱਡਾ ਮੇਰਾ ਕੋਈ ਬਿਲਕੁਲ ਬੁਰਾ ਖਿਆਲ ਨਹੀਂ ਆਉਣਾ ਗਾ, ਜੇ ਕੋਈ ਆਉਂਦਾ ਏ ਚਲੋ ਠੀਕ ਆ। ਤੇ ਫਿਰ ਇਹ ਹੁੰਦਾ ਹੈ ਕਿ ਹੁਣ ਮੈਂ 2 ਦਿਨਾਂ ਦਾ ਮੈਂ ਆਖਿਆ ਨਹੀਂ, ਸਾਨੂੰ ਵਾਹਿਗੁਰੂ ਜੀ ਮੂੰਹ ਚੋਂ ਹਰ ਸਾਹ ਦੇ ਨਾਲ ਕੱਢਣਾ ਏ। ਜੀ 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 ਹਾਂਜੀ, ਬਸ ਇਹੀ ਆ, ਘੰਟਾ ਉਹਦੇ ਤੇ ਲਾਓ, ਉਦੋਂ ਬਾਅਦ ਫੇਰ ਨੀਂਦ ਆ ਜਾਂਦੀ ਆ। ਮੇਰੀ ਨੀਂਦ ਹਮੇਸ਼ਾ 2 ਸ਼ਿਫਟਾਂ ਦੇ ਵਿੱਚ ਹੁੰਦੀ ਆ, ਇੱਕ ਮਤਲਬ 10-11 ਵਜੇ ਮੈਂ ਮੁੱਦਾ ਦੇਖ ਕੇ ਜੱਗੀ ਦਾ ਪ੍ਰੋਗਰਾਮ ਦੇਖ ਕੇ ਮੈਂ ਫੇਰ ਸੌਣਾ ਏ। ਬਹੁਤ ਵਧੀਆ ਸੁਰਿੰਦਰ ਜੀ, ਬਹੁਤ ਵਧੀਆ ਤੁਸੀਂ ਇੱਕਦਮ ਗੱਲਾਂ ਜੀ ਇਸੇ ਤਰ੍ਹਾਂ ਹੀ ਆ। ਸਾਰਿਆਂ ਨੂੰ ਮੇਰਾ ਇਹੀ ਕਹਿਣ ਦਾ ਏ, ਬਹੁਤਾ ਲੰਮੀਆਂ ਨਾ ਸੋਚੋ ਹਨਾ, ਤੇ ਜੇ ਕੋਈ ਕਿਸੇ ਕਿਸੇ ਦੇ ਨਾਲ ਚੱਲਣਾ ਹੈਗਾ ਪਰ ਸੋਚ ਆਪਣੀ ਦੇ ਨਾਲ ਚੱਲਣਾ ਏ, ਉਹਨੂੰ ਪਿੱਛੇ ਨਾ ਥੱਲੇ ਨਾ ਉੱਤੇ ਕਿਸੇ ਪਾਸੇ ਨਹੀਂ ਹੋਣ ਦੇਣਾ ਗਾ। ਕਿ ਮੈਨੂੰ ਵਾਹਿਗੁਰੂ ਨੇ ਇੱਕ ਜੀਵ ਇਹ ਜਿਵੇਂ ਕਹਿੰਦੇ ਹੁੰਦੇ ਆਪਾਂ ਨੂੰ ਇਹ ਜੁਨੀ ਦਿੱਤੀ ਆ, ਆਦਮੀ ਦੀ ਜੁਨੀ ਆ, ਕਿ ਅਸੀਂ ਸਭ ਕੁਛ ਸੋਚ ਸਮਝ ਸਕਦੇ ਹਾਂ ਤੇ ਕਿਸੇ ਨੂੰ ਦੋਸ਼ ਨਾ ਦੇਈਏ ਇਹਦੇ ਵਿੱਚ, ਕਿਉਂਕਿ ਜੇ ਕਿਸੇ ਨੂੰ ਦੋਸ਼ ਦਿੰਦੇ ਆ ਨਾ ਉਹ ਵੀ ਸਾਡੇ ਦਿਮਾਗ ਦੇ ਉੱਤੇ ਭਾਰ ਬਣ ਜਾਂਦਾ ਹੈ। ਬਹੁਤ ਵਧੀਆ, ਉੱਤੇ ਫੋਕਸ ਕਰੋ, ਆਪਣੇ ਉੱਤੇ ਫੋਕਸ ਕਰੋ ਕਿ ਮੇਰੇ ਕੋਲੇ ਆਹ ਟਾਈਮ ਆਏਗਾ, ਮੈਂ ਇਹ ਟਾਈਮ ਨੂੰ ਯੂਜ਼ਫੁੱਲ ਕਰਨਾ ਏ, ਬੜੇ ਚੰਗੇ ਤਰੀਕੇ ਦੇ ਨਾਲ ਕਰਨਾ ਏ। ਇੱਕ ਬੜੀ ਸੋਹਣੀ ਗੱਲ ਤੁਸੀਂ ਜਿਹੜੀ ਕਹੀ ਹੈ ਉਹ ਮੈਨੂੰ ਬੜੀ ਵਧੀਆ ਲੱਗ ਰਹੀ ਹੈ, ਉਹ ਇਹ ਕਿ ਤੁਸੀਂ ਕਿਹਾ ਇਨਫਿਨਾਈਟ, ਲਾਈਕ ਜਿਵੇਂ ਕਿਹਾ ਨਾ ਕਿ ਹਰ ਬੰਦਾ ਯੂਨੀਕ ਹੈ, ਹਰ ਬੰਦਾ ਬਿਲਕੁਲ ਯੂਨੀਕ ਹੈ, ਕਿ ਇੱਕ ਬੰਦਾ ਦੂਜੇ ਨਾਲ ਨਹੀਂ ਮਿਲਦਾ ਉਹ ਸਾਡੇ। ਅਗਰ ਅਸੀਂ ਸਾਨੂੰ ਇਹ ਗੱਲ ਸਮਝ ਆ ਜਾਏ ਨਾ, ਸਾਨੂੰ ਇੰਨਾ ਫਾਇਦਾ ਹੋਏਗਾ ਇਸ ਚੀਜ਼ ਦਾ, ਕਿਉਂਕਿ ਅਸੀਂ ਬੜਾ ਟਾਈਮ ਆਪਣਾ ਕੰਪੇਅਰ ਕਰਨ ਵਾਸਤੇ ਲਗਾ ਦਿੰਦੇ ਹਾਂ ਔਰ ਵੇਸਟ ਹੈ ਉਹ, ਕਿਉਂਕਿ ਉਹ ਜਿਵੇਂ ਕਹਿੰਦੇ ਨਾ ਇੱਕ ਫਿੰਗਰ ਪ੍ਰਿੰਟ ਵੀ ਸੇਮ ਨਹੀਂ ਹੈ ਅਤੇ 2 ਬੰਦੇ ਤਾਂ ਸੇਮ ਹੈ ਹੀ ਨਹੀਂ। ਪਰ ਮੈਂ ਆਪ ਇਸ ਚੀਜ਼ ਦੀ ਗਿਲਟੀ ਹਾਂ, ਯੂ ਨੋ, ਕਿ ਮੈਂ ਕਈ ਵਾਰੀ ਓਕੇ ਉਹਨੇ ਇੰਨਾ ਕਰ ਲਿਆ ਮੈਂ ਵੀ ਇਹ ਕਰਾਂ, ਬਚਪਨ ਤੋਂ ਤਾਂ ਬੜੀ ਵਾਰੀ ਕੀਤਾ, ਹੁਣ ਥੋੜ੍ਹੇ ਬੈਟਰ ਹੋਣ ਦੀ ਕੋਸ਼ਿਸ਼ 'ਚ ਹੈਗੇ ਹਾਂ ਕਿ ਯੂ ਨੋ ਫਲਾਣੇ ਨੇ ਇਹ ਕਰਤਾ, ਉਹ ਕਹਿੰਦੇ ਨਹੀਂ ਜਿਵੇਂ ਕਿ ਵੀ ਉਹ ਨਾਲ ਵਾਲੀ ਨੇ ਟਮਾਟਰ ਉਗਾ ਲਏ ਅਤੇ ਮੈਨੂੰ ਤਾਂ ਟਮਾਟਰ ਨਹੀਂ ਉਗਾਉਣੇ ਆਉਂਦੇ, ਸੋ ਮੈਂ ਉਨੀ ਵਧੀਆ ਹੋਮ ਮੇਕਰ ਨਹੀਂ ਹਾਂ। ਪਰ ਨਹੀਂ, ਅਗਰ ਮੈਨੂੰ ਇਹ ਪਛਾਣ ਆ ਜਾਏ ਵੀ ਟਮਾਟਰ ਤਾਂ ਬਾਜ਼ਾਰੋਂ ਆ ਜਾਣਗੇ ਪਰ ਮੈਨੂੰ ਟਮਾਟਰ ਦੀਆਂ 10 ਡਿਸ਼ਿਜ਼ ਬਣਾਉਣੀਆਂ ਆਉਂਦੀਆਂ ਤਾਂ ਬੜਾ ਵਧੀਆ। ਮਤਲਬ ਕੋਈ ਹੋਰ ਚੀਜ਼ ਆਉਂਦੀ ਹੈ, ਜ਼ਰੂਰੀ ਨਹੀਂ ਹੈ ਕਹਿਣ ਦਾ ਭਾਵੇਂ ਅਸੀਂ ਹਰ ਵੇਲੇ ਆਪਣੇ ਆਪ ਨੂੰ ਕੰਪੇਅਰ ਕਰ ਰਹੇ ਹਾਂ, ਪਰ ਤੁਹਾਡੇ ਵਾਲੀ ਗੱਲ ਜਿਵੇਂ ਕਿ ਅਸੀਂ ਸਾਰੇ ਯੂਨੀਕ ਹਾਂ, ਅਗਰ ਇਸ ਇਹ ਹੀ ਸਾਡੇ ਦਿਮਾਗ ਵਿੱਚ ਯੂ ਨੋ ਬੈਠ ਜਾਏ, ਪਤਾ ਲੱਗ ਜਾਏ, ਅਸੀਂ ਅਵੇਅਰ ਹੋ ਜਾਈਏ ਇਸ ਚੀਜ਼ ਦੇ, ਤਾਂ ਬਹੁਤ ਮੈਨੂੰ ਲੱਗਦਾ ਫਾਇਦਾ ਹੋਏਗਾ। ਸੋ ਇਟਸ ਅ ਵੈਰੀ ਗੁੱਡ ਪੁਆਇੰਟ ਕਿ ਅਸੀਂ ਸਾਰੇ ਜਿਵੇਂ ਰੱਬ ਇਨਫਿਨਾਈਟ ਹੈ ਨਾ, ਕੋਈ ਲਿਮਿਟ ਨਹੀਂ ਹੈ, ਸਾਡੇ ਸਾਰਿਆਂ ਦੇ ਵਿੱਚ ਵੀ ਉਹ ਹੈ। ਸੋ ਅਸੀਂ ਦੂਸਰੇ ਨਾਲ ਕੰਪੇਅਰ ਕਰਕੇ ਉਹਦੇ ਵਰਗਾ ਜਾਂ ਬਣਨਾ ਕੋਸ਼ਿਸ਼ ਕਰਦੇ ਹਾਂ ਜਾਂ ਆਪਣੇ ਆਪ ਨੂੰ ਕਰਦੇ ਹਾਂ ਕਿ ਹਾਏ ਉਹ ਤਾਂ ਮੇਰੇ ਤੋਂ ਵਧੀਆ ਕਰ ਰਿਹਾ, ਪਰ ਸਾਡਾ ਕਸੂਰ ਨਹੀਂ ਹੈ, ਬਚਪਨ ਤੋਂ ਸਿਖਾਇਆ ਗਿਆ। ਬਟ ਦ ਮੋਮੈਂਟ ਸਾਨੂੰ ਪਤਾ ਲੱਗਿਆ ਆਈ ਥਿੰਕ ਇਟਸ ਬੈਟਰ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ, ਯੂ ਡੋਂਟ ਗੋ ਐਨੀਵੇਅਰ। ਸਾਰਿਆਂ ਦਾ ਫਿਰ ਸਵਾਗਤ ਹੈ। ਇੰਟੈਂਸ਼ਨਸ ਫੋਰ 2021 ਦੀ ਗੱਲਾਂ ਹੋ ਰਹੀਆਂ। ਆਈ ਨੋ ਆਈ ਵਾਂਟ ਟੂ ਇੰਟੈਂਡ ਕਿ ਮੈਂ ਹੋਰ ਕਾਇੰਡ ਔਰ ਇਨਕਰੇਜਿੰਗ ਹੋਵਾਂ ਆਪਣੇ ਵਾਸਤੇ ਵੀ, ਡੈਫੀਨੇਟਲੀ ਜੋ ਸਾਰਿਆਂ ਵਾਸਤੇ ਉਹ ਆਪਣੇ ਵਾਸਤੇ ਵੀ ਜ਼ਰੂਰੀ ਹੈ, ਕਿਉਂਕਿ ਬਹੁਤ ਵਾਰੀ ਅਸੀਂ ਸਾਰਿਆਂ ਵਾਸਤੇ ਤਾਂ ਯਾਦ ਰੱਖਦੇ ਹਾਂ ਆਪਣੇ ਵਾਸਤੇ ਭੁੱਲ ਜਾਂਦੇ ਹਾਂ। ਆਈ ਐਮ ਆਫਨ ਨੋਟ ਕਾਇੰਡ ਟੂ ਮਾਈ ਸੈਲਫ ਐਂਡ ਆਫਨ ਨੋਟ ਇਨਕਰੇਜਿੰਗ ਕਿ ਹਾਂ ਯੂ ਨੋ ਆਪਣੇ ਆਪਣੀ ਗਲਤੀਆਂ ਕੱਢਣੀਆਂ ਬਹੁਤ ਅੱਛੀ ਤਰ੍ਹਾਂ ਆਉਂਦੀਆਂ ਮੈਨੂੰ। ਸੋ ਮੈਂ ਮੇਰਾ 2021 ਦਾ ਹੈ ਕਿ ਘੱਟ ਕਰਨਾ ਉਹ ਔਰ ਸਾਰਿਆਂ ਵਾਸਤੇ ਵੀ ਐਂਡ ਸਾਰਿਆਂ ਵਿੱਚ ਰੱਬ ਦਿਖੇ। ਸੋ ਉਹਦੇ 'ਚ
सुदर्शन जी का जिस तरह हैगा वो फॉरगिविंग भी हो जाएगा। बट लेट्स सी सारे होर की कह रहे हैं, सब तो पूछते हैं। हेलो, हां जी, सत श्री अकाल जी। सत श्री अकाल, सत श्री अकाल सतवान जी, बधाइयां। हां जी, सारियां नु बहुत बहुत नवे साल दी बधाइयां। हुण मैं क्या अरविंद जी दा सारियां जड़ियां मेरी इंटेंशन नु चोरी करी जांदे आ। लेट्स शो, आई एम ग्लैड सतवान जी शेयर कर दिया, लेट्स शेयर इट। परमात्मा ने जिहड़ी साडे अंदरा दे विच डीप डाउन जिहड़ी एकता एक वननेस जिहड़ी समाई हुई है ना, ओ प्रगट हो सके जिदा ना जी। आई थिंक साडी सारियां दी इही इंटेंशन हैगी आ। ते मैं जिदा इस साल मेरी नीस ने मेरी सिस्टर लॉ ने मैनू एक 5 मिनट जर्नल दिता, सो मेरी ए भी इंटेंशन आ कि मैं जिदा आई कैन कीप अप विद इट। सवेरे जिदा उन्हां ने ओहदे च हैगी आ 3 चीजां, मैं आई हैव टू फाइंड व्हाट आई एम ग्रेटफुल फॉर। ओके, ते 3 चीजां मैं इह दिखणियां कि व्हाट वुड मेक टुडे ग्रेट। So I have to figure that out ke kehdiyan cheezan ho gaye jinna mera eh din aap main kuch pryatan karke bana sakdi ha। So te ode vich fir do affirmations go based on you know main ki achieve karna chahni ha, affirmations hagiyan। Aur raat nu saun to pehla ode vich haga I have to make sure I find 3 amazing things that happened today। So in a way kadde nahi eh pehle kadde nahi kita, I mean din vich kinniyan cheezan hunde, but I never mentally you know took the time। Te oh jada oh hun main oh eh cheezan jehdi mainu I have to write them, so obviously I will be paying close attention, ohnu bahut dhyan dena payega। Te ode vich ik cheez ya do cheezan eh likhniyan ki main jada apna tomorrow hega today de basis de utte ਕਿਵੇਂ ਬੈਟਰ ਬਣਾ ਸਕਦੀ ਹਾਂ, ਜੋ ਮੈਂ ਕੀ ਬੈਟਰ ਕਰ ਸਕਦੀ ਸੀ। Wow, so I loved the journal, so I started kita hopefully you know that's a beautiful gift, I would say it is beautiful gift, I would definitely you know buy many copies and pass them on। ਤੇ ਬਾਕੀ ਜਿਵੇਂ ਕਈਆਂ ਨੇ ਕਿਹਾ, ਭੈਣ ਜੀ ਉਹਨੇ ਹੋਰਨਾਂ ਨੇ ਵੀ ਕਿਹਾ, ਉਹਨਾਂ ਨੇ ਕਿ ਯਾ ਲਿਵਿੰਗ ਇਨ ਦ ਮੂਮੈਂਟ, ਲਿਵਿੰਗ ਵਿਦ ਅਵੇਅਰਨੈਸ, ਯੂ ਨੋ ਦਿਸ ਲਿਵਿੰਗ ਇਨ ਦ ਮੂਮੈਂਟ। ਤੇ ਅਸੀਂ ਤੁਹਾਡੇ ਨਾਲ ਤਾਂ ਗੱਲਾਂ ਕਰਕੇ ਹੀ ਸਿੱਖਿਆ। ਨਹੀਂ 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 ਨਹੀਂ, ਵੀ ਆਲ ਹੈਵ ਲਰਨਡ ਇਟਸ, ਇੱਕ ਕਿਸੇ ਦੀ ਮੋਨੋਪੋਲੀ ਤਾਂ ਹੈ ਨਹੀਂ, ਯੂ ਨੋ ਇੱਕ ਦੂਜੇ ਨਾਲ ਗੱਲ ਕਰਕੇ। ਹਾਂਜੀ, ਯਾ ਵੀ ਰਿਮਾਈਂਡ ਈਚ ਅਦਰ, ਦੈਟਸ ਹਾਊ ਵੀ ਡਿਡ ਅ ਸ਼ੋਅ ਟੂਗੇਦਰ, ਅਸੀਂ ਇਕੱਠੇ ਇਸ ਬਾਰੇ ਗੱਲ ਕੀਤੀ ਸੀ, ਸੋ ਬੜਿਆਂ ਨੇ ਉਸ ਚੀਜ਼ ਦੀ ਯੂ ਨੋ ਬਟ ਸੋ ਸਵੇਰੇ ਜਿਹੜਾ ਤੁਸੀਂ ਲਿਖਣਾ ਹੈ ਉਹ ਇਨ ਅ ਵੇ ਇੰਟੈਂਸ਼ਨ ਫੋਰ ਦ ਡੇ ਹੋ ਗਈ, ਔਰ ਫਿਰ ਜਰਨਲਿੰਗ ਜਿਹੜੀ ਰਾਤ ਨੂੰ ਕਰਨੀ ਉਹ ਇੱਕ ਤਰ੍ਹਾਂ ਨਾਲ ਗ੍ਰੈਟੀਟਿਊਡ ਹੋ ਗਿਆ। Thank you so much, Satwanji, for sharing that. Really appreciate thank you, it. And I wish everyone the best of the year. Okay. Thank you, same to you. Thank you. Bye-bye. Let's see, ek hi keh rahe ne. Hello? Hanji, sat sri akal. Hanji, sat sri akal, Arun ji. And welcome in 2021. ਥੈਂਕ ਯੂ ਜੀ, ਥੈਂਕ ਯੂ ਜੀ। ਤੇ ਹੈਪੀ ਜਸ ਗੱਲਬਾਤ ਤੇ ਹੈਪੀ ਨਿਊ ਇਅਰ ਸਾਰਿਆਂ ਨੂੰ, ਸਾਰਿਆਂ ਨੂੰ ਤੇ ਤੁਹਾਨੂੰ ਵੀ ਬਹੁਤ ਬਹੁਤ ਪ੍ਰੋਸਪੈਰਸ। ਹਾਂਜੀ, ਥੈਂਕ ਯੂ ਜੀ। ਲੈਟ ਇਟ ਬੀ ਪ੍ਰੋਸਪੈਰਸ, ਹੈਲਦੀ, ਵੈਲਦੀ ਔਰ ਸਾਰੇ ਤੁਹਾਡੇ ਜਸ ਗੱਲਬਾਤ ਦੇ ਵਿਊਅਰਸ ਦੇ ਜਾਸੇ ਪੰਜਾਬੀ ਦੇ ਵਿਊਅਰਸ ਤੇ ਜਿਹੜੀ ਸਾਡੀ ਸਾਰੀ ਕਮਿਊਨਿਟੀ ਹੈ ਵੀ ਸੁਖੀ ਸਾਂਦੀ ਰਹਿਣ। ਥੈਂਕ ਯੂ, ਥੈਂਕ ਯੂ। ਹੁਣ ਮੈਂ ਦੇਖੋ ਮੈਂ ਇਹ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਤੁਹਾਨੂੰ ਇਹਨਾਂ ਨੇ ਉਹਨੇ ਟੀਚਰ ਦਾ ਕਿਤਾਬ ਦਿੱਤਾ ਨਾ, ਹਾਂਜੀ ਮੈਂ ਇਹ ਕਹਾਂਗਾ, you are not a teacher, you are not taking a class in there simply ji ji, you are guiding us। Okay, thank you। Main kehne na 2021 da mera eh vi hai ga intention ki mainu compliment lena aana chahida hai, kyunki usually mainu oh vi thoda ghat aanda hai, so main hune le lenni compliment, main le lenni ha, par waise main zarur is cheez te vishwas kardi ha ki assi saryan nu jehda ek ਮੈਂ ਗਰੁੱਪ ਦੀ ਜਿਹੜੀ ਇਕੱਠੀ ਸ਼ੇਅਰਿੰਗ ਹੈ ਨਾ ਉਹਦੇ 'ਚ ਮੇਰਾ ਬਹੁਤ ਪਹਿਲੇ ਤੋਂ ਬਹੁਤ ਵਿਸ਼ਵਾਸ ਹੈ। ਸੋ ਜਦੋਂ ਅਸੀਂ ਇਕੱਠੇ ਸ਼ੇਅਰ ਕਰਦੇ ਹਾਂ ਨਾ ਅਸੀਂ ਵਾਈਬ੍ਰੇਸ਼ਨ ਉੱਪਰ ਕਰ ਰਹੇ ਹੁੰਦੇ ਹਾਂ ਆਪਣੀ।
ਬਿਲਕੁਲ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਕਿ 2021 ਤੁਹਾਡੀ ਜਿਹੜੀ ਦੋ ਤੁਹਾਡੀ ਅਫਸਰ ਚ ਵੀ ਨਾ ਜਿਹੜੇ ਪਿਛਲੇ ਦਸੰਬਰ ਦੀ ਉਹਦੇ ਵਿੱਚ ਇਹਨਾਂ ਨੇ ਸ਼ੋਅ ਰਨ ਕੀਤੇ ਸਨ ਤੁਹਾਡੇ ਦੋ ਤਿੰਨ ਅਸੀਂ ਉਹ ਵੀ ਇੰਜੋਏ ਕੀਤੇ ਉਹ ਕਦੀ ਤੁਹਾਡੀ ਜਿਹੜੀ ਹੈ ਨਾ ਗਾਈਡੈਂਸ ਦੇਖੋ ਕਲਾਸ ਤੇ ਕੋਈ ਉਬਾਓ ਹੋ ਗਿਆ ਕੋਈ ਸੁੱਤਾ ਆਇਆ ਕੋਈ ਜਾਗਦਾ ਪਿਆ ਕੁਝ ਉਹਨੂੰ ਕਰਕੇ ਪਰ ਜਿਹੜੀ ਤੁਹਾਡੀ ਗਾਈਡੈਂਸ ਹੈ ਨਾ ਉਹਨੂੰ ਬੰਦਾ ਥੋੜੀ ਜਿਹੀ ਜਿਸ ਤਰ੍ਹਾਂ ਇੱਕ ਗਲਾਈਡਰ ਹੁੰਦਾ ਨਾ ਗਲਾਈਡ ਕਰਕੇ ਜਾਂਦਾ ਹਵਾ ਦਾ ਜਿਸ ਪਾਸੇ ਰੁੱਖ ਹੁੰਦਾ ਪੈਨਾਡੈਮਿਕ ਤਾਕਿ ਇਹ ਜਿਹੜਾ ਮੇਰੇ ਘਰ ਚ ਨਾ ਆਵੇ ਹੈਲੋ ਹਾਂਜੀ ਹਾਂਜੀ ਮੈਂ ਸੁਣ ਰਹੀ ਹਾਂ ਹਾਂਜੀ ਕਿਉਂਕਿ ਮੈਂ ਤੁਹਾਡੇ ਸਰੋਤਿਆਂ ਨਾਲ ਸ਼ੇਅਰ ਕਰਨਾ ਚਾਹਾਂਗਾ ਯੂਕੇ ਦੇ ਵਿੱਚ ਉਹਨਾਂ ਨੇ 15 ਦਿਨ ਦਾ ਲਾਕਡਾਊਨ ਡਿਕਲੇਅਰ ਕਰ ਦਿੱਤਾ ਅੱਜ ਤੋਂ ਹਾਂਜੀ ਉਹ ਕਰ ਦਿੱਤਾ ਮੈਨੂੰ ਮੈਂ ਗਲਤ ਹੋ ਸਕਦੀ ਹਾਂ ਬਿਲਕੁਲ ਪਰ ਮੈਂ ਨਾ ਇੱਥੇ ਜੋ ਤੁਸੀਂ ਕਹਿ ਰਹੇ ਹੋ ਉਹਨੂੰ ਥੋੜ੍ਹਾ ਜਿਹਾ ਸਵਿਚ ਕਰਨਾ ਚਾਹੁੰਦੀ ਹਾਂ ਕਿਉਂਕਿ ਇਹ ਇਗਜ਼ਾਮਪਲਸ ਹੈ ਜਦੋਂ ਅਸੀਂ ਇਕੱਠੀ ਸ਼ੇਅਰਿੰਗ ਕਰਦੇ ਹਾਂ ਨਾ ਜੋ ਜਿਹਦੇ ਧਿਆਨ 'ਚ ਆਉਂਦਾ ਕਿ ਹਾਂ ਰਾਧਾ ਦੇ ਨੇ ਇਹ ਕਹਿਣਾ ਕਿ ਮੈਂ ਪੈਂਡਮਿਕ ਤੋਂ ਕਿਸ ਤਰ੍ਹਾਂ ਸੇਵ ਕਰ ਸਕਦਾ ਅਗਰ ਤੁਸੀਂ ਉਹਨੂੰ ਪੋਜ਼ਿਟਿਵਲੀ ਸੋਚਦੇ ਹੋ ਤਾਂ ਕਹਿੰਦੇ ਮੈਂ ਆਪਣੇ ਆਪ ਨੂੰ ਔਰ ਆਪਣੀ ਫੈਮਿਲੀ ਨੂੰ ਕਿਵੇਂ ਹੈਲਦੀ ਰੱਖ ਸਕਦਾ ਸੋ ਕਿਉਂਕਿ ਇਹ ਜਿਹੜੀ ਇੰਟੈਂਸ਼ਨ ਦੀ ਲਾਅ ਹੈ ਨਾ ਉਹ ਕੀ ਕਰਦੀ ਹੈ ਕਿ ਉਹਨੂੰ ਇਹ ਨਹੀਂ ਪਤਾ ਤੁਸੀਂ ਕੀ ਚੀਜ਼ ਰੋਕਣਾ ਚਾਹ ਰਹੇ ਹੋ ਕੀ ਚੀਜ਼ ਮੰਗਣਾ ਚਾਹ ਰਹੇ ਹੋ ਉਹ ਸਿਰਫ ਕਰਦੀ ਤੁਹਾਡਾ ਧਿਆਨ ਕਿਹਦੇ ਵੱਲ ਹੈ ਸੋ ਤੁਹਾਡਾ ਧਿਆਨ ਪੈਨਾਡੈਮਿਕ ਵੱਲ ਹੈ ਉਹ ਅਸੀਂ ਹਟਾਉਣਾ ਚਾਹੁੰਦੇ ਹਾਂ ਨਹੀਂ ਨਹੀਂ ਮੇਰਾ ਧਿਆਨ ਪੈਨਾਡੈਮਿਕ ਵੱਲ ਨਹੀਂ ਹੈਗਾ ਦੇਖੋ ਪੈਨਾਡੈਮਿਕ ਤੇ ਮੈਂ ਹਮੇਸ਼ਾ ਉਹ ਡੈਰੀ ਜਾਵਾਂਗਾ ਤੇ ਡਿਪਰੈਸ਼ਨ ਚ ਪੈ ਜਾਂਦਾ ਤੇ ਇਸ ਕਰਕੇ ਮੈਂ ਆਪਣੇ ਆਪ ਨੂੰ ਆਪਣੀ ਸਰਾਊਂਡਿੰਗਸ ਨੂੰ ਆਪਣੀ ਫੈਮਿਲੀ ਨੂੰ ਆਪਣੇ ਬੱਚਿਆਂ ਨੂੰ ਵੀ ਜਿਹੜੇ ਹੈਗੇ ਉਹਨਾਂ ਨੂੰ ਵੀ ਇਸ ਡਿਪਰੈਸ਼ਨ ਚ ਨਹੀਂ ਆਉਣਾ ਕਿਉਂਕਿ ਉਹ ਕੰਮ ਕਰ ਰਹੇ ਨੇ ਜੀ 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 ਤੇ ਮੈਂ ਤੇ ਜੇ ਉਹ ਮੈਨੂੰ ਚਾਹੁੰਦੇ ਨੇ ਕਿ ਮੈਂ ਘਰੋਂ ਬਾਹਰ ਨਾ ਜਾਵਾਂ ਜੇ ਮੈਂ ਇਹ ਨਾ ਉਹਦੇ ਤੇ ਤੋਪਾ ਨਾ ਮੈਂ ਕਿਉਂਕਿ ਅਸੀਂ ਕਹਿੰਦੇ ਹਾਂ ਮੈਂ ਜਿਹੜੀ ਚੋਕ ਕਹਿੰਦੇ ਤੁਸੀਂ ਬਾਹਰ ਨਹੀਂ ਨਿਕਲਣਾ ਕਿਉਂਕਿ ਇਸ ਵਕਤ ਮੇਰੀ ਏਜ ਦੇ ਬੰਦਿਆਂ ਨੂੰ ਉਹ ਹੋਰ ਦਾ ਬਹੁਤ ਖਤਰਾ ਜੀ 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 ਮੈਨੂੰ ਇੱਕ ਬੰਦਾ ਕਹਿਣ ਲੱਗਾ ਕਿਉਂ ਡਰ ਰਹੇ ਹੋ ਸਰਦਾਰ ਜੀ ਹੈ ਕੁਝ ਨਹੀਂ ਹੋਣਾ ਅਜੇ ਸ਼ੇਅਰ ਬਣੋ ਤਾਂ ਮੈਂ ਕਿਹਾ ਭਾਈ ਤੁਸੀਂ ਪਾਠ ਕਰੋ ਇਹ ਕਰੋ ਉਹ ਮੈਂ ਕਿਹਾ ਭਾਈ ਜੇ ਪਾਠ ਕਰਨ ਦੇ ਨਾਲ ਹੁੰਦਾ ਤੇ ਇਹਦੇ ਨਾਲ ਬਾਬਾ ਕਹਿੰਦਾ ਪਾਠ ਪੜੀ ਨਾ ਜਾਓ ਟੋਟੇ ਤਰ੍ਹਾਂ ਜਿਹੜਾ ਉਹਦੇ ਤੇ ਵਿਸ਼ਵਾਸ ਕਰਕੇ ਉਹਦੇ ਤੇ ਅਮਲ ਵੀ ਕਰੋ ਨਹੀਂ ਅਸੀਂ ਬਿਲਕੁਲ ਸਮਝਦੇ ਹਾਂ ਐਂਡ ਆਈ ਰੀਲੀ ਐਪਰੀਸ਼ੀਏਟ ਕਿ ਤੁਸੀਂ ਆਪਣੇ ਰਾਹੀਂ ਸਾਰਿਆਂ ਨੂੰ ਵੀ ਕਹਿ ਰਹੇ ਹੋ ਕਿ ਯੂ ਨੋ ਕੇਅਰਫੁਲ ਰਹਿਣ ਹੈਲਦੀ ਰਹਿਣ ਵਾਸਤੇ ਪੂਰੇ ਪ੍ਰੀਕੋਸ਼ਨਸ ਲੈਣ ਦੈਟਸ ਰੀਲੀ ਬਸ ਉਹੀ ਥੋੜਾ ਜਿਹਾ ਸਵਿਚ ਹੈ ਕਿ ਅਸੀਂ ਇਹ ਸੋਚੀਏ ਕਿ ਅਸੀਂ ਹੈਲਦੀ ਕਿਵੇਂ ਰਹਿਣ ਥੈਂਕ ਯੂ ਸੋ ਮਚ ਜੀ ਗੱਲ ਜੇ ਸੁਖਮਨੀ ਸਾਹਿਬ ਦੇ ਜਿਹੜੇ ਰਚੀਤਾ ਸਨ ਉਹ ਸਾਡੇ ਵਾਸਤੇ ਸੁੱਖਾਂ ਦੀ ਮਣੀ ਤੇ ਪਰੋ ਦਿੱਤੀ ਪਰ ਦੇਖੋ ਉਹਨਾਂ ਦੇ ਪਰਿਵਾਰ ਨੂੰ ਕਿੰਨੇ ਦੁੱਖ ਸਹਿਣੇ ਪਏ ਜੀ ਪਾਲ ਸਾਹਿਬ ਥੈਂਕ ਯੂ ਸੋ ਮਚ ਰੀਅਲੀ ਮੈਂ ਯੂ ਨੋ ਓਈ ਕਿ ਤੁਸੀਂ ਆਪਣਾ ਆਪਣਾ ਵਿਚਾਰ ਹੈ ਔਰ ਆਪਣਾ ਆਪਣਾ ਕੰਫਰਟ ਲੈਵਲ ਹੈ ਕਿਸੇ ਨੂੰ ਕੋਈ ਪੈਂਡੈਮਿਕ ਵਾਸਤੇ ਵੀ ਕਿਹਦਾ ਕਿੰਨਾ ਕੰਫਰਟ ਲੈਵਲ ਹੈ ਬਾਹਰ ਜਾਣ ਦਾ ਮਿਲਣ ਦਾ ਉਹਦੇ ਇਲਾਵਾ ਇੱਕ ਜਨਰਲ ਰੂਲ ਹੈ ਜਿਹੜਾ ਸਭ ਨੂੰ ਸੇਫ ਰੱਖ ਰਿਹਾ ਉਹ ਜ਼ਰੂਰ ਫੋਲੋ ਕਰਨਾ ਚਾਹੀਦਾ ਪਰ ਜਿਸ ਤਰ੍ਹਾਂ ਇਹ ਮੈਨੀਫੈਸਟ ਕਰ ਰਹੇ ਸੀ ਸੋ ਆਈ ਹੋਪ ਸਾਰੇ ਸਮਝ ਰਹੇ ਕਿ ਵੇਅਰ ਆਈ ਐਮ ਕਮਿੰਗ ਫਰੋਮ ਕਿ ਥਿੰਕ ਅਬਾਊਟ ਇਟ ਕਿ ਮੈਂ ਔਰ ਮੇਰਾ ਪਰਿਵਾਰ ਸਾਰੇ ਹੈਲਦੀ ਰਹਿਣ ਰਾਦਰ ਦੈਨ ਗਿਵਿੰਗ ਮੋਰ ਅਟੈਂਸ਼ਨ ਟੂ ਦ ਅਦਰ ਵਨ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਹਾਂਜੀ ਨਵਾਂ ਸਾਲ ਬਹੁਤ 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 ਮੁਬਾਰਕ ਹੋਵੇ ਖੁਸ਼ੀਆਂ ਵਾਲਾ ਚੜ੍ਹੇ ਤੇ ਅਸੀਂ ਸਾਰੇ ਮੈਂ ਤੇ ਕਹਾਂਗੀ ਚੜ੍ਹਦੀ ਕਲਾ ਚ ਰਹੀਏ ਤੇ ਆਪਣੇ ਆਪ ਨੂੰ ਹਮੇਸ਼ਾ ਚੇਅਰਫੁਲ ਰੱਖੀਏ ਤੇ ਮਨ ਵਿੱਚ ਕਦੀ ਵੀ ਕੋਈ ਵੀ ਗਮ ਨਾ ਆਣ ਦਈਏ ਤੇ ਕਹਿੰਦੇ ਨਾ ਜਿਸ ਦੀ ਮਸਤੀ ਜਿੰਦਾ ਹੈ ਉਸ ਦੀ ਹਸਤੀ ਜਿੰਦਾ ਹੈ ਵਰਨਾ ਇਹ ਸਮਝੋ ਕਿ ਉਹ ਜ਼ਬਰਦਸਤੀ ਜਿੰਦਾ ਹੈ ਖੁਸ਼ ਰਹੋ ਆਬਾਦ ਰਹੋ ਸਾਰਿਆਂ ਨੂੰ ਬਹੁਤ ਬਹੁਤ ਹੈਲਦੀ ਪ੍ਰੋਸਪਰਸ ਐਂਡ ਯੂ ਨੋ
ਇੱਕ ਗੁੱਡ ਵਾਈਬ੍ਰੇਸ਼ਨ 'ਚ ਲੈ ਕੇ ਆਏ, ਬਿਕੋਜ਼ ਮੈਨੂੰ ਲੱਗਦਾ ਕਿ ਜਦੋਂ ਅਸੀਂ ਉੱਪਰਲੀਆਂ ਵਾਈਬ੍ਰੇਸ਼ਨਸ ਹੁੰਦੇ ਹਾਂ ਨਾ, ਅਸੀਂ ਉਹ ਯੂਨੀਵਰਸ ਆਪਣੇ ਰੱਬ ਨਾਲ ਜੁੜੇ ਹੁੰਦੇ ਹਾਂ। ਉਹ ਇੱਕ ਜਿਹੜਾ ਤਾਰ ਕਹਿੰਦੇ ਨਾ, ਤਾਰ ਮਿਲ ਜਾਂਦੀ ਹੈ, ਉਹ ਉੱਪਰਲੀਆਂ ਵਾਈਬ੍ਰੇਸ਼ਨਸ ਵਿੱਚ ਆਉਂਦੀਆਂ। ਔਰ ਉੱਪਰਲੀਆਂ ਵਾਈਬ੍ਰੇਸ਼ਨਸ ਕਾਹਦੀਆਂ? ਲਵ, ਜੋਏ, ਹਾਰਮਨੀ, ਕਿਸੇ ਹੋਰ ਵਾਸਤੇ ਕਾਈਂਡਨੈਸ, ਇਨਕਰੇਜਮੈਂਟ, ਦੂਜਿਆਂ ਨੂੰ ਵੀ ਉੱਚਾ ਚੱਕਣਾ। ਪਰ ਜਦੋਂ ਅਸੀਂ ਈਰਸ਼ਾ, ਗੁੱਸਾ ਔਰ ਉਹਦੇ 'ਚ ਕਰਦੇ ਹਾਂ ਨਾ, ਪਹਿਲੇ ਦੇਖੋ ਨਾਮ ਹੀ ਲੈਂਦੇ ਹਾਂ, ਮੂੰਹ 'ਤੇ ਇੰਝ ਹੋ ਜਾਂਦਾ, ਈਰਸ਼ਾ, ਗੁੱਸਾ। ਸੋ ਉਹ ਲੋਅ ਵਾਈਬ੍ਰੇਸ਼ਨਸ ਹੈ, ਉੱਥੇ ਅਸੀਂ ਰਹਾਂਗੇ ਅਤੇ ਫਿਰ ਉਹ ਤਾਰ ਨਹੀਂ ਜੁੜਨੀ। ਔਰ ਤਾਰ ਜੁੜਨ ਨਾਲ ਜੋ ਜੋ ਯੂ ਨੋ ਹੁੰਦਾ ਉਹ ਵਧੀਆ ਹੀ ਹੁੰਦਾ। ਅੱਜ ਵਾਸਤੇ ਇੰਨਾ ਹੀ, ਪਰ ਹਾਂ ਇੱਕ ਕੁਇਕ ਗੱਲ ਕਿ ਕੱਲ੍ਹ ਅਸੀਂ ਲੈਟਸ ਵਿਜੁਅਲਾਈਜ਼, ਭਾਵੇਂ ਗੇਮ ਵਾਕਣੀ, ਸਾਰਿਆਂ ਨੇ ਇਹ ਸੋਚ ਕੇ ਰੱਖਣਾ ਹੈ ਕਿ ਮੈਂ ਇੱਕ ਸੀਨ ਸੋਚ ਰਿਹਾ ਕਿ ਕੀ ਹੋਏ ਮੇਰੇ ਵਾਸਤੇ 2021 'ਚ ਹੋਏ, ਅਗਲੀ ਲਾਈਫ 'ਚ ਹੋਏ, ਜਿਸ ਤਰ੍ਹਾਂ ਮਰਜ਼ੀ। ਪਰ ਜਿਵੇਂ ਇੱਕ ਕਹਿੰਦੇ ਨਾ, ਕਿਸੇ ਨੇ ਕਿਸੇ ਨੂੰ ਵਿਸ਼ ਕਰਨ ਨੂੰ ਮਿਲਿਆ, ਮੰਗਿਆ ਕਿਸੇ ਬੁੱਢੀ ਨੂੰ, ਅਤੇ ਉਹਨੇ ਕਹਿਤਾ ਕਿ ਮੇਰਾ ਬੁੱਢੀ ਨੂੰ ਨਹੀਂ, ਜਨਾਨੀ ਨੂੰ, ਅਤੇ ਉਹਨੇ ਕਿਹਾ ਕਿ ਮੇਰਾ ਪੋਤਰਾ ਸੋਨੇ ਦੀ ਪੀਂਘ ਪਾਏ ਅਤੇ ਮੈਂ ਉਹਦੇ ਝੂਲਾਂ। ਅਤੇ ਉਹਦੇ 'ਚ ਉਹਨੇ ਕਿੰਨਾ ਕੁਛ ਮੰਗ ਲਿਆ, ਇੱਕ ਸੀਨ, ਇੱਕ ਚੀਜ਼ ਮੰਗਣ ਨਾਲ, ਕਿ ਲੋਂਗੀਟਿਵਿਟੀ ਮੰਗ ਲਈ, ਕਿ ਉਮਰ ਜ਼ਿਆਦਾ ਹੋਏ, ਪ੍ਰੋਸਪੈਰਿਟੀ ਮੰਗ ਲਈ, ਸੋਨੇ ਦਾ ਹੋਏ, ਐਂਡ ਫਿਰ ਯੂ ਨੋ ਖੁਸ਼ਹਾਲੀ ਕਿ ਸਾਰੀ ਫੈਮਿਲੀ ਇਕੱਠੀ ਹੈ। ਉਸੇ ਤਰ੍ਹਾਂ ਦੀ ਤੁਸੀਂ ਇੱਕ ਵਿਜੂਅਲ ਤਿਆਰ ਕਰਕੇ ਰੱਖਣੀ ਹੈ। ਇਟ ਕੈਨ ਬੀ ਫਨੀ, ਇਟ ਕੈਨ ਬੀ ਸੀਰੀਅਸ, ਇਟ ਕੈਨ ਬੀ ਰੀਅਲ, ਜੋ ਮਰਜ਼ੀ, ਗੋ ਬਿਗ। ਛੋਟੀ ਨਹੀਂ ਗੱਲ ਸੋਚਣੀ, ਵੱਡੀ ਗੱਲ ਸੋਚੋ, ਕੱਲ੍ਹ ਉਹਦੇ ਬਾਰੇ ਗੱਲ ਕਰਾਂਗੇ। ਬਿਲਕੁਲ ਇੱਕ ਖੇਲ ਵਾਕਣ, ਗੇਮ ਵਾਕਣ। ਅੱਜ ਵਾਸਤੇ ਇੰਨਾ ਹੀ, ਸਤਿ ਸ਼੍ਰੀ ਅਕਾਲ।